हेलो स्टूडेंट्स, वेलकम टू इनसाइट एकेडमी ऑफ ओवर। हाँ जी, मैं परमजीत कौर तुहानू पंजाबी मास्टर कैडर RPSC सैकेंड ग्रेड अते UGC नैट दे रिगार्डिंग पंजाबी का सबजैक्ट टीच कर रही हाँ। ठीक है जी, अज आप करांगे जी पंजाबी का टॉपिक सूफी काव्य। मेरी क्वालिफिकेशन नैट क्वालिफाइड है जी। ठीक है जी, मास्टर कैडर क्वालिफाइड है जेड़ा हूँ, मतलब कि 1158 की भर्ती आई सी असिस्टेंट प्रोफेसर दी। मेरा क्वालिफाइड है जी, वो स्क्रूटनी हो चुकी है। ठीक है जी, वो रिट लगी हुई है, जो केस सॉल्व होएगा ज्वाइनिंग लैटर जाएगी। हाँ जी, लैक्चर शुरू करन तो पहला एक छोटी जी इन्फॉर्मेशन। साडा फ्री वट्सअप ग्रुप ज्वाइन करने लिए तुसी अपना नेम, सब्जैक्ट भी तुसी पंजाबी मास्टर कैडर करना चाहते हो जा RPSC सैकेंड ग्रेड जा UGC नैट। ठीक है, मेल और फीमेल लिख के सानू स्क्रीन पर दिते हुए वट्सअप नंबर पर मैसेज करो ता जो तुहानू साडे फ्री वट्सअप ग्रुप में ज्वाइन कर लिया जाए। तो इस वट्सअप ग्रुप में ही तुहानू सारिया वीडियोज़ के लिंक और फ्री PDF शेयर कीतियां। जल्दी ही असी RPSC सैकेंड ग्रेड UGC नैट से मतलब कि ऑनलाइन बैच शुरू कर रहे हैं। मास्टर कैडर पंजाबी का साडा ऑनलाइन बैच ऑलरेडी चल रहा है। जो कि बच्चा ज्वाइन करना चाहता है सानू स्क्रीन पर दिते हुए नंबर पर कॉन्टैक्ट कर सकता है। हाँ जी, शुरू करते हैं जी। अज का आप विशा सूफी काव्य। हाँ जी, सूफी काव इस्लाम तो भाव खुदा दा भाणा मनना, रब दी रजा विच राजी रहना। इस्लाम जो कि अरबी भाषा का शब्द है, जिसका शब्दी अर्थ है आग्ञा का पालन। इसे लई इस्लाम विच अल्लाह की आग्ञा, मर्जी और रजा विच रहन दी खास अहमियत है। इस्लाम दे तीन तत् हैं। किन्ने तत् हैं जी? तीन तत् हैं, अल्लाह, हजरत मुहम्मद और कुरान शरीफ। इस्लाम दे बुनियादी तत् हैं। इन्हां तिन्हां तत्तां दे आधार बना के ही इस्लाम धर्म की रहत मर्यादा बनाई गई है, जिस नूं समूहिक रूप में शरीयत कहा जाता है। तीन तत् ने जी इस्लाम दे, अल्लाह, हजरत मुहम्मद ते कुरान शरीफ। ते इन्हां तिन्हां तत्तां नूं ही आधार बना के इस्लाम धर्म की रहत मर्यादा बनाई गई है, जिसनों समूहिक रूप में की कहा जाता है जी? शरीयत। सूफी मत का जिहड़ा जन्म है जी, वह अरब, ईरान अते इराक विच होया। डॉक्टर लाजवंती रामा कृष्णन अनुसार हजरत मुहम्मद साहिब के चलाने तो लगभग 200 साल बाद सूफी मत का आरंभ अरब विच होया। सब तो पहला सूफी मत का आरंभ किहड़े देश च होया सी? अरब विच। किसने कहा? डॉक्टर लाजवंती रामा कृष्णन। सूफी, सूफी की उत्पत्ति सूफ तो हुई। सूफ अरबी भाषा का शब्द है, जिसका अर्थ उन। सूफी की उत्पत्ति सूफ तो हुई। सूफ अरबी भाषा का शब्द है, जिसका शाब्दिक अर्थ है उन। हजरत मुहम्मद साहब के समकाली सूफी लोग उनके कपड़े पहनते सन। ठीक है, डॉक्टर प्यारा सिंह भोगल अनुसार जिवें पंजाब के पिंडां विच खद्दर पाउणा गरीबी की निशानी सी, इउं अरब विच ते अरब तो परे यूनान ते दूसरे ईसाई मुल्कां विच उन्न दा कपड़ा पहनना तप, त्याग ते गरीबी की निशानी सी। सूफी शरीयत की अवस्था तक टिके रहन लई तैयार नहीं। एक सूफी शरीयत तो अगे तरीकत, जिसनों भगती का मार्ग कहा जाता है, फिर मार्फत अते फिर हकीकत दीआं मंजलां तय करदा होया
ਫਨਾਹ ਤੇ ਬਕਾ ਦੀ ਅਵਸਥਾ ਤੱਕ ਪਹੁੰਚਣ ਦਾ ਖਾਹਿਸ਼ਮੰਦ ਹੁੰਦਾ। ਫਨਾਹ ਤੇ ਬਕਾ ਦੀ ਅਵਸਥਾ ਤੱਕ ਪਹੁੰਚਣ ਦਾ ਖਾਹਿਸ਼ਮੰਦ ਹੁੰਦਾ। ਸੂਫੀ ਮਤ ਦੇ ਪੜਾਅ ਕਿੰਨੇ ਹਨ ਜੀ? 6। ਵੈਸੇ ਸੂਫੀ ਮਤ ਦੇ ਜਿਹੜੇ ਸੂਫੀਆਂ ਦੇ ਅਕੋਰਡਿੰਗ ਜਾਂ ਸੂਫੀ ਮਤ ਦੇ ਅਨੁਸਾਰ ਜਿਹੜੇ ਪੜਾਅ ਨੇ 4 ਵੀ ਨੇ, 4 ਵੀ ਮੰਨੇ ਗਏ ਨੇ। ਪਰ ਹੁਣ 3704 ਦੇ ਜਿਹੜਾ ਪੇਪਰ ਆਇਆ ਸੀ, ਠੀਕ ਹੈ, TGT ਦਾ, ਉਹਦੇ ਵਿੱਚ ਉਹਨਾਂ ਨੇ 6 ਪੜਾਅ ਦਿੱਤੇ ਸੀ। ਤੇ ਜਿਹੜਾ ਅਰਜਿੰਦਰ ਸਿੰਘ ਸੇਖੋਂ ਹੈ, ਉਹ ਵੀ ਆਪਣੀ ਪੁਸਤਕ ਦੇ ਵਿੱਚ ਕਿੰਨੇ ਪੜਾਅ ਦਿੰਦਾ? 6। ਅਰਜਿੰਦਰ ਸੇਖੋਂ ਨੇ ਵੀ ਆਪਣੀ ਪੰਜਾਬੀ ਨਵੀਨ ਸਾਹਿਤ ਦਾ ਜਿਹੜਾ ਇਤਿਹਾਸ ਪੁਸਤਕ ਆ, ਉਹਦੇ ਵਿੱਚ 6 ਪੜਾਅ ਦਿੱਤੇ ਹੈ। ਸਭ ਤੋਂ ਪਹਿਲਾ ਪੜਾਅ ਕਿਹੜਾ ਮੰਨਦੇ ਸੂਫੀ? ਸ਼ਰੀਅਤ, ਫਿਰ ਤਰੀਕਤ, ਫਿਰ ਮਾਰਫਤ, ਫਿਰ ਹਕੀਕਤ, ਫਿਰ ਫਨਾ ਅਤੇ ਫਿਰ ਬਕਾ। ਪਰ ਜਿਹੜਾ ਬੁੱਲੇ ਸ਼ਾਹ ਹੈ ਉਹ ਕੀ ਕਹਿੰਦਾ? ਬੁੱਲੇ ਸ਼ਾਹ ਕਹਿੰਦਾ ਸਭ ਤੋਂ ਪਹਿਲਾਂ ਸ਼ਰੀਅਤ, ਫਿਰ ਤਰੀਕਤ, ਫਿਰ ਹਕੀਕਤ ਅਤੇ ਫਿਰ ਮਾਰਫਤ। ਇਹ ਬੁੱਲੇ ਸ਼ਾਹ ਅਨੁਸਾਰ ਹੈ। ਜੇ ਤੁਹਾਨੂੰ ਪੁੱਛਿਆ ਜਾਂਦਾ ਬੁੱਲੇ ਸ਼ਾਹ ਦੇ ਅਨੁਸਾਰ ਸੂਫੀ ਮਤ ਦਾ ਤੀਸਰਾ ਪੜਾਅ ਕਿਹੜਾ ਤਾਂ ਹਕੀਕਤ। ਜੇ ਤੁਹਾਨੂੰ ਪੁੱਛਿਆ ਜਾਂਦਾ ਸੂਫੀ ਮਤ ਦੇ ਅਨੁਸਾਰ ਸੂਫੀਆਂ ਦਾ ਜਿਹੜਾ ਤੀਸਰਾ ਪੜਾਅ ਕਿਹੜਾ ਹੈ, ਫਿਰ ਮਾਰਫਤ ਹੈ। ਠੀਕ ਹੈ ਜੀ। ਭਾਰਤ ਵਿੱਚ ਸੂਫੀ ਮਤ ਦਾ ਜਿਹੜਾ ਪ੍ਰਵੇਸ਼ ਹੈ, ਹਜ਼ਰਤ ਅਬੂ ਅਲ ਹਸਨ ਅਲੀ ਬਿਨ ਉਸਮਾਨ ਅਲ ਹੁਜਵੇਰੀ ਦਾਤਾ ਖੰਜ ਬਖਸ਼ ਦੀ ਲਾਹੌਰ ਆਮਦ ਨਾਲ ਮੰਨਿਆ ਜਾਂਦਾ। ਸਭ ਤੋਂ ਪਹਿਲਾਂ ਜਿਹੜੇ ਸੂਫੀ ਸੀ ਉਹ ਲਾਹੌਰ ਵਿੱਚ ਆਏ ਸੀ। ਕਿੱਥੇ ਆਏ ਸੀ? ਲਾਹੌਰ। ਤਾਂ ਪੰਜਾਬ ਦੇ ਜਿਹੜੇ ਪ੍ਰਸਿੱਧ ਸੂਫੀ ਸਿਲਸਿਲੇ ਹੈ, ਠੀਕ ਹੈ, ਉਹ ਕਿਹੜੇ ਕਿਹੜੇ ਸੀ ਜਿਹੜੇ ਪੰਜਾਬ ਵਿੱਚ ਜ਼ਿਆਦਾ ਪ੍ਰਫੁੱਲਤ ਹੋਏ? ਨੰਬਰ 1 ਚਿਸ਼ਤੀ ਸਿਲਸਿਲਾ। ਕਹਿੰਦੇ ਭਾਰਤ ਵਿੱਚ ਸ਼ੇਖ ਹਜ਼ਰਤ ਖਵਾਜਾ ਮੁਈਨੁਦੀਨ ਚਿਸ਼ਤੀ ਸਿਲਸਿਲੇ ਦਾ ਬਾਨੀ ਹੈ। ਕੌਣ ਹੈ? ਭਾਰਤ ਵਿੱਚ ਕਿਸਨੇ ਮਤਲਬ ਕਿ ਨੀਂਹ ਰੱਖੀ ਸੀ ਚਿਸ਼ਤੀ ਸਿਲਸਿਲੇ ਦੀ? ਸ਼ੇਖ ਹਜ਼ਰਤ ਖਵਾਜਾ ਮੁਈਨੁਦੀਨ ਚਿਸ਼ਤੀ, ਠੀਕ ਹੈ। ਫਿਰ ਹਜ਼ਰਤ ਖਵਾਜਾ ਕੁਤਬਦੀਨ ਬਖਤਿਆਰ ਕਾਕੀ, ਮੁਈਨੁਦੀਨ ਚਿਸ਼ਤੀ ਦੇ ਖਲੀਫੇ ਸਨ, ਸ਼ੇਖ ਫਰੀਦ ਅਤੇ ਬਖਤਿਆਰ ਕਾਕੀ ਦੇ ਖਲੀਫਾ ਸਨ। ਕਹਿੰਦੇ ਨੰਬਰ 2 ਕਾਦਰੀ ਸਿਲਸਿਲਾ। ਕਹਿੰਦੇ ਭਾਰਤ ਵਿੱਚ ਜਿਹੜੀ ਕਾਦਰੀ ਸਿਲਸਿਲੇ ਦੀ ਨੀਂਹ ਸੀ ਉਹ ਹਜ਼ਰਤ ਸੈਯਦ ਮੁਹੰਮਦ ਗੌਂਸ ਨੇ ਰੱਖੀ। ਕਿਹਨੇ ਰੱਖੀ ਜੀ? ਹਜ਼ਰਤ ਸੈਯਦ ਮੁਹੰਮਦ ਗੌਂਸ ਨੇ। ਆ ਪੂਰਾ ਇੱਕ ਹੀ ਨਾਮ ਹੈ ਜੀ, ਹਜ਼ਰਤ ਸੈਯਦ ਮੁਹੰਮਦ ਗੌਂਸ। ਇਸ ਸਿਲਸਿਲੇ ਦੇ ਮਹਾਨ ਸੂਫੀ ਹਜ਼ਰਤ ਸਾਈਂ ਮੀਆਂ ਮੀਰ ਜੀ ਵੀ ਹਨ। ਕਾਦਰੀ ਸਿਲਸਿਲੇ ਦੇ ਜਿਹੜੇ ਮਤਲਬ ਕਿ ਮਹਾਨ ਸੂਫੀ ਹੈ ਹਜ਼ਰਤ ਮੀਆਂ ਮੀਰ ਜੀ ਵੀ ਕਾਦਰੀ ਸਿਲਸਿਲੇ ਨਾਲ ਸੰਬੰਧਿਤ ਸਨ। ਤੇ ਹਜ਼ਰਤ ਸਾਈ ਮੀਆਂ ਮੀਰ ਜੀ ਨੇ ਹੀ ਪੰਜਾਬ ਦੇ ਵਿੱਚ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ। ਕਾਦਰੀ ਸਿਲਸਿਲੇ ਨਾਲ ਸ਼ਾਹ ਇਨਾਇਤ ਜੋ ਕਿ ਬੁੱਲੇ ਸ਼ਾਹ ਦੇ ਮੁਰਸ਼ਦ ਸਨ, ਬੁੱਲੇ ਸ਼ਾਹ, ਸੁਲਤਾਨ ਬਾਹੂ, ਸ਼ਾਹ ਹੁਸੈਨ, ਇਹ ਸਾਰੇ ਹੀ ਸੂਫੀ ਕਾਦਰੀ ਸਿਲਸਿਲੇ ਨਾਲ ਸੰਬੰਧਿਤ ਹਨ। ਹਾਂਜੀ। ਨੰਬਰ 3 ਸੋਹਰਾ ਵਰਦੀ ਸਿਲਸਿਲਾ। ਕਹਿੰਦੇ ਭਾਰਤ ਵਿੱਚ ਸੋਹਰਾ ਵਰਦੀ ਸਿਲਸਿਲੇ ਨੂੰ ਹਰਮਨ ਪਿਆਰਾ ਕਰਨ ਦਾ ਜਿਹੜਾ ਸਿਰ ਹੈ ਉਹ ਹਜ਼ਰਤ ਸ਼ੇਖ ਬਹਾਉਦੀਨ ਜ਼ਕਰੀਆ ਦੇ ਸਿਰ ਤੇ ਹੈ, ਜੋ ਹਜ਼ਰਤ ਸ਼ੇਖ ਸ਼ਾਬੂਦੀਨ ਸੋਹਰਾ ਵਰਦੀ ਦਾ ਉੱਤਰਾਧਿਕਾਰੀ ਮੰਨਿਆ ਜਾਂਦਾ ਹੈ। ਨੰਬਰ 4 ਨਕਸ਼ਬੰਦੀ ਸਿਲਸਿਲਾ। ਕਹਿੰਦੇ ਭਾਰਤ ਵਿੱਚ ਨਕਸ਼ਬੰਦੀ ਸਿਲਸਿਲੇ ਦੀ ਨੀਂਹ ਹਜ਼ਰਤ ਬਾਕੀ ਬਿਲਾ ਬੇਰੰਗ ਨੇ ਰੱਖੀ, ਠੀਕ ਹੈ। ਹਜ਼ਰਤ ਪੀਰ ਮੁਹਕਮ ਦੀਨ ਜਗਰਾਵਾਂ ਵਾਲਿਆਂ ਦਾ ਸੰਬੰਧ ਵੀ ਨਕਸ਼ਬੰਦੀ ਸਿਲਸਿਲੇ ਨਾਲ ਹੈ। ਕਿਹੜੇ ਸਿਲਸਿਲੇ ਨਾਲ ਹੈ ਜੀ? ਨਕਸ਼ਬੰਦੀ। ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਲੱਗਦਾ ਕਿਹਦੀ ਯਾਦ ਵਿੱਚ? ਪੀਰ ਮੁਹਕਮ ਦੀਨ ਦੀ। ਤੇ ਜਿਹੜਾ ਮੁਹਕਮ ਦੀਨ ਸੀ ਉਹ ਨਕਸ਼ਬੰਦੀ ਸਿਲਸਿਲੇ ਨਾਲ ਸੰਬੰਧਿਤ ਸੀ। ਕਹਿੰਦੇ ਜਿਨ੍ਹਾਂ ਦੀ ਯਾਦ ਵਿੱਚ ਮਾਲਵੇ ਦਾ ਵਿਸ਼ਵ ਪ੍ਰਸਿੱਧ ਮੇਲਾ ਜਗਰਾਵਾਂ ਦੀ ਰੋਸ਼ਨੀ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ।
ਪੰਜਾਬੀ ਸੂਫੀ ਕਵੀਆਂ ਨੇ ਕਈ ਸੰਕਲਪਾਂ ਦੀ ਸਥਾਪਨਾ ਕੀਤੀ ਹੈ, ਜਿਵੇਂ ਸੱਚਾ ਰੋਜ਼ਾ, ਸੱਚਾ ਹੱਜ। ਇਹਦੀ ਸਥਾਪਨਾ ਫਰੀਦ ਸਾਨੀ ਨੇ ਕੀਤੀ। ਦਿਲ ਦਾ ਕਲਮਾ ਇਹ ਕਿਹਨੇ ਦਿੱਤਾ ਜੀ? ਸੁਲਤਾਨ ਬਾਹੂ ਨੇ। ਇਸ਼ਕ ਦੇ ਕਾਜੀ ਹਾਸ਼ਮ ਨੇ ਇਹ ਸੰਕਲਪ ਸਥਾਪਿਤ ਕੀਤਾ ਸੀ ਪੰਜਾਬ ਵਿੱਚ। ਕਹਿੰਦੇ ਪੰਜਾਬ ਵਿੱਚ ਚਿਸ਼ਤੀ ਸਿਲਸਿਲੇ ਕਿੰਨੇ ਸੀ? 64। ਕਾਦਰੀ ਸਿਲਸਿਲੇ 72। ਸੋਹਰਾ ਵਰਦੀ ਸਿਲਸਿਲੇ 36। ਨਕਸ਼ਬੰਦੀ ਕਿੰਨੇ ਸੀ? 16। ਤੇ ਪ੍ਰਸਿੱਧ ਸੂਫੀ ਪ੍ਰਚਾਰ ਕੇਂਦਰ ਨੇ ਪੰਜਾਬ ਵਿੱਚ ਜਿਹੜੇ ਸੂਫੀ ਪ੍ਰਚਾਰ ਦੇ ਕੇਂਦਰ ਸੀ, ਚਿਸ਼ਤੀ ਦੇ ਸੂਫੀ ਪ੍ਰਚਾਰ ਕੇਂਦਰ 64 ਸੀ, ਕਾਦਰੀ ਦੇ ਸੂਫੀ ਪ੍ਰਚਾਰ ਕੇਂਦਰ 72 ਸੀ, ਸੋਹਰਾ ਵਰਦੀ ਦੇ ਸੂਫੀ ਪ੍ਰਚਾਰ ਕੇਂਦਰ ਜਿਹੜੇ 36 ਸੀ, ਤੇ ਨਕਸ਼ਬੰਦੀ ਜਿਹੜਾ ਉਹਦੇ ਸੂਫੀ ਪ੍ਰਚਾਰ ਕੇਂਦਰ 16 ਸੀ। ਹਾਂਜੀ, ਸੂਫੀ ਮਤ ਦੇ ਸਿਧਾਂਤ। ਸੂਫੀ ਮਤ ਕੀ ਕਹਿੰਦਾ? ਕਹਿੰਦੇ ਇੱਕ ਰੱਬ ਦੀ ਹੋਂਦ ਵਿੱਚ ਵਿਸ਼ਵਾਸ ਰੱਖਦੇ ਸੂਫੀ। ਉਹ ਕਹਿੰਦੇ ਇੱਕ ਰੱਬ ਹੈ। ਨੰਬਰ 2, ਰੱਬ ਤੇ ਰੂਹ ਦਾ ਸੰਬੰਧ ਸਥਾਪਿਤ ਕਰਦੇ ਨੇ ਉਹ। ਰੱਬ ਦੀ ਬੰਦਗੀ ਦਾ ਸਿਧਾਂਤ ਦੱਸਦੇ ਨੇ ਸੂਫੀ ਮਤ। ਕਹਿੰਦਾ ਜਿਹੜਾ ਇੱਕ ਸੂਫੀ ਆ, ਉਹ ਤਪ ਤਿਆਗ ਭਰਿਆ ਜੀਵਨ ਬਤੀਤ ਕਰਦਾ, ਠੀਕ ਹੈ, ਤੇ ਤੌਬਾ ਦਾ ਸਿਧਾਂਤ ਵੀ ਦਿੰਦਾ ਉਹ। ਤੌਬਾ ਦਾ ਸਿਧਾਂਤ, ਠੀਕ ਹੈ ਜੀ। ਤੇ ਤਵੱਕਲ, ਹੋਰ ਕਿਹਦਾ ਸਿਧਾਂਤ ਦਿੱਤਾ ਜੀ ਉਹਨੇ? ਤਵੱਕਲ ਦਾ। ਤਕਵਾ ਤੇ ਤਵੱਕਲ, ਪੀਰੀ ਮਰੀਦੀ ਦੀ ਪਰੰਪਰਾ, ਖੁਦੀ ਗੁਮਾਨ ਦਾ ਤਿਆਗ, ਕਨਾਇਤ ਅਤੇ ਰਜਾ ਦੇ ਸਿਧਾਂਤ, ਇਸ਼ਕ ਮੁਹੱਬਤ ਦਾ ਸਿਧਾਂਤ, ਆਪੇ ਦੀ ਪਛਾਣ ਦਾ ਸਿਧਾਂਤ। ਇਸ ਸਿਧਾਂਤ ਨੂੰ ਸ਼ਾਹ ਹੁਸੈਨ ਨੇ ਬਹੁਤ ਜ਼ਿਆਦਾ ਅਪਣਾਇਆ। ਸ਼ਾਹ ਹੁਸੈਨ ਨੇ ਆਪੇ ਦੀ ਪਛਾਣ ਦਾ ਜਿਹੜਾ ਸਿਧਾਂਤ ਹੈ ਬਹੁਤ ਜ਼ਿਆਦਾ ਅਪਣਾਇਆ। ਸੂਫੀ ਮਤ ਤੇ ਕਰਮ ਸਿਧਾਂਤ, ਨਾਸ਼ਮਾਨਤਾ ਦਾ ਸਿਧਾਂਤ। ਬਾਬਾ ਫਰੀਦ ਜੀ ਦੀ ਜਿਹੜੀ ਬਾਣੀ ਉਹ ਨਾਸ਼ਮਾਨਤਾ ਦੇ ਸਿਧਾਂਤ ਉੱਤੇ ਵੀ ਆਧਾਰਿਤ ਹੈ। ਡਾਕਟਰ ਲਾਜਵੰਤੀ ਰਾਮਾ ਕ੍ਰਿਸ਼ਨਨ ਪੰਜਾਬ ਦੇ ਸੂਫੀਆਂ ਨੂੰ 3 ਵਰਗਾਂ ਵਿੱਚ ਵੰਡਦੀ ਹੈ। ਕਿੰਨੇ ਵਰਗਾਂ ਵਿੱਚ ਵੰਡਦੀ ਹੈ? 3। ਕਹਿੰਦੇ ਜਿਹੜੇ ਪੰਜਾਬ ਦੇ ਸੂਫੀ ਉਹ 3 ਤਰ੍ਹਾਂ ਦੇ ਹੈ। ਨੰਬਰ 1, ਕੱਟੜ ਸੂਫੀ, ਜੋ ਲੋਕਾਂ ਨੂੰ ਪ੍ਰਚਾਰ ਦੁਆਰਾ ਮੁਸਲਮਾਨ ਬਣਾਉਣ ਵਿੱਚ ਯਕੀਨ ਰੱਖਦਾ ਹੈ, ਕੁਰਾਨ ਨੂੰ ਸਭ ਤੋਂ ਪਵਿੱਤਰ ਪੁਸਤਕ ਤੇ ਹਜ਼ਰਤ ਮੁਹੰਮਦ ਸਾਹਿਬ ਨੂੰ ਸਭ ਤੋਂ ਵੱਡਾ ਪੈਗੰਬਰ ਮੰਨਦਾ ਹੈ, ਉਸ ਨੂੰ ਕੀ ਕਹਿੰਦੇ? ਕੱਟੜ ਸੂਫੀ। ਬਾਬਾ ਫਰੀਦ ਸ਼ੱਕਰਗੰਜ, ਦਾਤਾ ਗੰਜ ਬਖਸ਼ ਤੇ ਬੂ ਅਲੀ ਕਲੰਦਰ, ਇਹ ਤਿੰਨੋਂ ਹੀ ਕੱਟੜ ਸੂਫੀ ਸਨ। ਨੰਬਰ 2, ਦਾਰਸ਼ਨਿਕ ਮਤ ਦੇ ਸੂਫੀ। ਕਹਿੰਦੇ ਸਰਬ ਸਾਂਝੇ ਸੂਫੀ ਮਤ ਦਾ ਪ੍ਰਚਾਰ ਕੀਤਾ। ਇਹ ਲੋਕ ਧਰਮ ਬਦਲੀ ਵਿਰੁੱਧ ਸਨ ਤੇ ਹਰੇਕ ਕਿਸਮ ਦੀ ਏਕਤਾ ਚਾਹੁੰਦੇ ਸਨ। ਜਿਹੜੇ ਤਾਂ ਸੀ ਕੱਟੜ, ਉਹ ਤਾਂ ਆਪਣੇ ਧਰਮ ਦੇ ਉੱਤੇ ਕੱਟੜ ਸੀਗੇ, ਉਹ ਨਹੀਂ ਧਰਮ ਬਦਲਦੇ ਸੀ। ਜਿਹੜੇ ਸੀਗੇ ਦਾਰਸ਼ਨਿਕ ਮਤ ਦੇ ਸੂਫੀ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਧਰਮ ਬਦਲ ਵੀ ਸਕਦੇ ਆ ਤੇ ਨਹੀਂ ਵੀ ਬਦਲ ਸਕਦੇ, ਠੀਕ ਹੈ। ਤੇ ਡਾਕਟਰ ਲਾਜਵੰਤੀ ਨੇ ਦਾਰਸ਼ਨਿਕ ਮਤ ਦੇ ਸੂਫੀਆਂ ਵਿੱਚ ਸਭ ਤੋਂ ਪਹਿਲਾਂ ਬੁੱਲੇ ਸ਼ਾਹ ਨੂੰ ਗਿਣਿਆ। ਨੰਬਰ 3, ਕਹਿੰਦੇ ਸੂਫੀਆਂ ਦਾ ਹਰਮਨ ਪਿਆਰਾ ਧੜਾ, ਇਹਨਾਂ ਵਿੱਚ ਉਹ ਸੂਫੀ ਆ ਜਾਂਦੇ ਹਨ ਜਿਹੜੇ ਬਿਲਕੁਲ ਅਨਪੜ੍ਹ ਜਾਂ ਬਹੁਤੇ ਵਿਦਵਾਨ ਨਹੀਂ ਸਨ। ਪੰਜਾਬੀ ਸੂਫੀ ਕਵੀ ਸ਼ੇਖ ਫਰੀਦ, ਜਿਹੜਾ ਕਿ ਪੰਜਾਬੀ ਸੂਫੀ ਕਵੀ ਹੈ, ਜਿਸਨੇ ਬਖਤਿਆਰ ਕਾਕੀ ਤੋਂ ਖਿਲਾਫਤ ਪ੍ਰਾਪਤ ਕਰਨ ਪਿੱਛੋਂ ਪਾਕ ਪਟਨ ਡੇਰਾ ਲਾਇਆ। ਜਿਹੜਾ ਸ਼ੇਖ ਫਰੀਦ ਸੀ, ਇਹਦਾ ਜਿਹੜਾ ਦਾਦਾ ਸੀ ਉਹ ਕਾਬੁਲ ਦਾ ਸੀ। ਸ਼ੇਖ ਫਰੀਦ ਦਾ ਦਾਦਾ ਸੀ ਜਿਹੜਾ, ਉਹ ਕਿੱਥੋਂ ਦਾ ਸੀ? ਕਾਬਲ ਦਾ, ਠੀਕ ਹੈ। ਦਾਦੇ ਦੀ ਮੌਤ ਤੋਂ ਬਾਅਦ ਜਿਹੜਾ ਇਹਦਾ ਮਤਲਬ ਕਿ ਪੁੱਤਰ ਸੀ ਸ਼ੇਖ ਫਰੀਦ ਦਾ, ਜੋ ਪਿਤਾ ਸੀ ਸ਼ੇਖ ਫਰੀਦ ਦਾ ਪਿਤਾ। ਉਹ ਆਪਣੇ ਸਾਰੇ ਬੱਚਿਆਂ ਨੂੰ ਲੈ ਕੇ ਕਿੱਥੇ ਆ ਗਿਆ ਸੀ? ਲਾਹੌਰ 'ਚ। ਕਿੱਥੇ ਆ ਗਿਆ ਸੀ? ਲਾਹੌਰ। ਫਿਰ ਲਾਹੌਰ ਦੇ ਵਿੱਚ ਹੀ ਇਹਨਾਂ ਨੇ ਸਾਰਿਆਂ ਦੀ ਪਰਵਰਿਸ਼ ਹੋਈ। ਉੱਥੇ ਹੀ ਮਤਲਬ ਕਿ ਸ਼ੇਖ ਫਰੀਦ ਨੇ ਆਪਣੀ ਮੁੱਢਲੀ ਵਿੱਦਿਆ ਵੀ ਪ੍ਰਾਪਤ ਕੀਤੀ।
ਵਰਦੀ ਦਾ ਜਿਹੜਾ ਮੁੱਖ ਕੇਂਦਰ ਮੁਲਤਾਨ ਵਿੱਚ ਹੈ। ਮੁਗਲ ਕਾਲ ਵਿੱਚ ਕਾਦਰੀ ਸੰਪਰਦਾਇ ਵਧੇਰੇ ਪ੍ਰਚਾਰ ਹੋਇਆ ਸੀ। ਸ਼ਾਹ ਇਨਾਇਤ, ਬੁੱਲੇ ਸ਼ਾਹ, ਸ਼ਾਹ ਸਰਫ, ਸੁਲਤਾਨ ਬਾਹੂ ਸਾਰੇ ਕਾਦਰੀ ਸਿਲਸਿਲੇ ਦੇ ਸਨ। ਨਕਸ਼ਬੰਦੀ ਦਾ ਜਿਹੜਾ ਨਕਸ਼ਬੰਦੀ ਤੇ ਜਿਹੜਾ ਪ੍ਰਮੁੱਖ ਕੇਂਦਰ ਉਹ ਸਰਹੰਦ ਵਿੱਚ ਸੀ। ਸੂਫੀ ਮਤ ਨੂੰ ਕਈ ਧਰਮਾਂ ਨੇ ਪ੍ਰਭਾਵਿਤ ਕੀਤਾ, ਜਿਵੇਂ ਈਸਾਈ ਮਤ ਦਾ ਵੀ ਪ੍ਰਭਾਵ ਪਿਆ ਸੂਫੀਆਂ ਉੱਤੇ, ਬੋਧ ਮਤ ਦਾ ਪ੍ਰਭਾਵ ਪਿਆ ਤੇ ਭਾਰਤੀ ਵੇਦਾਂਤ ਫਲਸਫੇ ਦਾ ਵੀ ਪ੍ਰਭਾਵ ਪਿਆ। ਸੂਫੀ ਮਤ ਉੱਤੇ ਸਭ ਤੋਂ ਵੱਧ ਕਿਹੜੇ ਧਰਮ ਦਾ ਪ੍ਰਭਾਵ ਹੈ? ਈਸਾਈ ਮਤ ਦਾ। ਈਸਾਈ ਮਤ ਤੋਂ ਸੂਫੀਆਂ ਨੇ ਬਹੁਤ ਕੁਛ ਲਿਆ, ਜਿਵੇਂ ਸੂਫੀ ਦਰਵੇਸ਼ਾਂ ਵਿੱਚ ਜੋ ਵੀ ਨਿਮਰਤਾ ਹੈ, ਤਿਆਗ ਹੈ, ਰੱਬੀ ਰਜਾ ਹੈ, ਠੀਕ ਹੈ, ਉਹਦੇ ਵਿੱਚ ਰਾਜੀ ਰਹਿਣਾ ਤੇ ਜਪ ਤੇ ਤਪ, ਇਹ ਸਾਰੇ ਸਿਧਾਂਤ ਇਹਨਾਂ ਨੇ ਈਸਾਈ ਮਤ ਤੋਂ ਹੀ ਪ੍ਰਾਪਤ ਕੀਤੇ। ਸੂਫੀਆਂ ਵਿੱਚ ਜਿਹੜੇ ਮੱਠਵਾਦ ਹੈ, ਬ੍ਰਹਮਚਾਰਿਆ ਹੈ, ਬੋਧੀ ਮਤ ਦੇ ਪ੍ਰਭਾਵ ਹੀ ਹਨ। ਮਾਲਾ ਫੇਰਨੀ, ਜਿਹਨੂੰ ਤਸਬੀ ਫੇਰਨਾ ਵੀ ਕਿਹਾ ਜਾਂਦਾ ਹੈ, ਦਾਇਰੇ ਤੇ ਤਕੀਏ। ਤਕੀਏ ਕੀ ਹੁੰਦੇ ਆ? ਜਿਵੇਂ ਆਪਣੇ ਡੇਰੇ ਹੁੰਦੇ ਹੈ, ਕਿ ਜਿਵੇਂ ਰਾਧਾ ਸਵਾਮੀ ਦਾ ਡੇਰਾ, ਉਵੇਂ ਹੀ ਜਿਹੜੇ ਮੁਸਲਮਾਨ ਆ ਜਾਂ ਜਿਹੜੇ ਸੂਫੀ ਹੈ, ਉਹਨਾਂ ਦੇ ਡੇਰਿਆਂ ਨੂੰ ਤਕੀਏ ਕਿਹਾ ਜਾਂਦਾ, ਤਕੀਏ ਜਾਂ ਦਾਇਰੇ। ਕਹਿੰਦੇ ਇਹ ਵੀ ਇਹਨਾਂ ਨੇ ਬੋਧੀ ਮਤ ਤੋਂ ਹੀ ਪ੍ਰਾਪਤ ਕੀਤਾ। ਬੋਧ ਮਤ ਮਗਰੋਂ ਸੂਫੀ ਮਤ ਉੱਤੇ ਜਿਹੜਾ ਵੱਡਾ ਪ੍ਰਭਾਵ ਹੈ ਉਹ ਭਾਰਤੀ ਵੇਦਾਂਤ ਫਲਸਫੇ ਦਾ ਪਿਆ। ਕਿਹਦਾ ਪਿਆ? ਭਾਰਤੀ ਵੇਦਾਂਤ ਫਲਸਫੇ ਦਾ। ਹੁਣ ਇੱਧਰ ਦੇਖੋ, ਜਿਹੜਾ ਤਾਂ ਨਿਮਰਤਾ ਹੈ, ਤਿਆਗ, ਰੱਬੀ ਰਜਾ ਵਿੱਚ ਰਾਜੀ ਰਹਿਣਾ, ਜਪ ਤਪ, ਇਹ ਤਾਂ ਈਸਾਈ ਮਤ ਤੋਂ ਪ੍ਰਾਪਤ ਕੀਤੇ। ਮੱਠਵਾਦ, ਬ੍ਰਹਮਚਾਰਿਆ, ਮਾਲਾ ਫੇਰਨੀ, ਜਿਸਨੂੰ ਤਸਬੀ ਫੇਰਨਾ ਵੀ ਕਿਹਾ ਜਾਂਦਾ, ਦਾਇਰੇ ਤੇ ਤਕੀਏ, ਜੋ ਕਿ ਹਿੰਦੂ ਵਿੱਚ ਧਰਮ ਵਿੱਚ ਡੇਰੇ ਹੁੰਦੇ ਹਨ, ਉਹਨਾਂ ਨੂੰ ਵੀ ਉਹਨਾਂ ਨੇ ਬੁੱਧ ਮਤ ਤੋਂ ਪ੍ਰਾਪਤ ਕੀਤਾ। ਬੁੱਧ ਮਤ ਤੋਂ ਬਾਅਦ ਸੂਫੀਆਂ ਦੇ ਉੱਤੇ ਸਭ ਤੋਂ ਜਿਹੜਾ ਵੱਡਾ ਪ੍ਰਭਾਵ ਪਿਆ ਉਹ ਭਾਰਤੀ ਵੇਦਾਂਤ ਫਲਸਫੇ ਦਾ ਪਿਆ। ਭਾਰਤੀ ਵੇਦਾਂਤ ਫਲਸਫੇ, ਜਿਵੇਂ ਕਿ ਆਤਮਾ ਤੇ ਪਰਮਾਤਮਾ ਦੀ ਇੱਕ ਸੁਰਤਾ ਦਾ ਜਿਹੜਾ ਸੰਕਲਪ ਹੈ, ਜਿਸ ਨੂੰ ਸੂਫੀ ਫਨਾ ਫਿਲਾ ਤੇ ਬਕਾ ਬਿਲਾ ਦੇ ਨਾਂ ਨਾਲ ਪੁਕਾਰਦੇ ਹਨ। ਸ਼ੰਕਰਾਚਾਰੀਆ ਦੇ ਅਦਵੈਤਵਾਦੀ ਵਿਚਾਰਾਂ ਦਾ ਪ੍ਰਭਾਵ ਵੀ ਸੂਫੀ ਮਤ ਤੇ ਦੇਖਿਆ ਜਾ ਸਕਦਾ ਹੈ। ਸੂਫੀਆਂ ਨੇ ਜਿਹੜਾ ਕਿ ਬਕਾ ਫਨਾ ਫਿਲਾ ਤੇ ਬਕਾ ਬਿਲਾ, ਜਿਸ ਨੂੰ ਹਿੰਦੂ ਮਤ ਦੇ ਵਿੱਚ ਆਤਮਾ, ਫਨਾ ਫਿਲਾ ਨੂੰ ਆਤਮਾ ਤੇ ਬਕਾ ਬਿਲਾ ਨੂੰ ਪਰਮਾਤਮਾ ਕਿਹਾ ਜਾਂਦਾ ਹੈ, ਇਹ ਸਿਧਾਂਤ ਸੂਫੀਆਂ ਨੇ ਕਿੱਥੋਂ ਪ੍ਰਾਪਤ ਕੀਤਾ? ਭਾਰਤੀ ਵੇਦਾਂਤ ਫਲਸਫੇ ਤੋਂ ਪ੍ਰਾਪਤ ਕੀਤਾ। ਕਿਹੜੇ ਤੋਂ ਪ੍ਰਾਪਤ ਕੀਤਾ? ਭਾਰਤੀ ਵੇਦਾਂਤ ਫਲਸਫੇ ਤੋਂ। ਹੁਣ ਇੱਧਰ ਦੇਖੋ, ਸਭ ਤੋਂ ਪਹਿਲਾਂ ਈਸਾਈ ਮਤ ਦਾ ਪ੍ਰਭਾਵ ਸੀ, ਜਿੱਥੋਂ ਸੂਫੀਆਂ ਨੇ ਨਿਮਰਤਾ, ਤਿਆਗ, ਰੱਬੀ ਰਜਾ ਵਿੱਚ ਰਹਿਣਾ, ਜਪ ਤਪ, ਇਹ ਚੀਜ਼ਾਂ ਪ੍ਰਾਪਤ ਕੀਤੀਆਂ। ਫਿਰ ਇਹਨਾਂ ਦੇ ਉੱਪਰ ਕਿਹਦਾ ਪ੍ਰਭਾਵ ਪੈਣ ਲੱਗ ਗਿਆ? ਬੋਧ ਮਤ ਦਾ। ਬੋਧ ਮਤ ਤੋਂ ਇਹਨਾਂ ਨੇ ਮੱਠਵਾਦ, ਬ੍ਰਹਮਚਾਰਿਆ, ਮਾਲਾ ਫੇਰਨੀ, ਦਾਇਰੇ, ਤਕੀਏ, ਇਹ ਸਾਰੇ ਅਡੋਪਟ ਕੀਤੇ। ਉਸ ਤੋਂ ਬਾਅਦ ਜਿਹੜਾ ਬੋਧ ਮਤ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਪ੍ਰਭਾਵ ਪਿਆ ਉਹ ਭਾਰਤੀ ਵੇਦਾਂਤ ਫਲਸਫੇ ਦਾ ਪਿਆ। ਭਾਰਤੀ ਵੇਦਾਂਤ ਫਲਸਫੇ ਤੋਂ ਸੂਫੀਆਂ ਨੇ ਆਤਮਾ ਤੇ ਪਰਮਾਤਮਾ ਜਿਹੜੀ ਇੱਕ ਸੁਰਤਾ ਦਾ ਸੰਕਲਪ ਹੈ, ਉਹਨੂੰ ਇਹਨਾਂ ਨੇ ਫਨਾ ਫਿਲਾ ਤੇ ਬਕਾਬਿਲਾ ਦੇ ਨਾਮ ਨਾਲ ਪੁਕਾਰਿਆ ਤੇ ਉਹ ਇਹਨਾਂ ਨੇ ਅਡੋਪਟ ਕੀਤਾ। ਹਾਂਜੀ, ਸ਼ੰਕਰਾਚਾਰੀਆ ਦੇ ਦ੍ਵੈਤਵਾਦੀ ਵਿਚਾਰਾਂ ਦਾ ਪ੍ਰਭਾਵ ਵੀ ਸੂਫੀ ਮਤ ਤੇ ਦੇਖਿਆ ਜਾ ਸਕਦਾ। ਸ਼ੇਖ ਫਰੀਦ ਨੂੰ ਪੰਜਾਬ ਦੇ ਪਹਿਲੇ ਸੂਫੀ ਦਰਵੇਸ਼ ਕਿਹਾ ਗਿਆ। ਕਿਹਨੂੰ ਕਿਹਾ ਗਿਆ ਜੀ? ਸ਼ੇਖ ਫਰੀਦ ਨੂੰ। ਕਹਿੰਦੇ ਸੂਫੀ ਕਾਵਧਾਰਾ ਸ਼ੇਖ ਫਰੀਦ ਤੋਂ ਸ਼ੁਰੂ ਹੁੰਦੀ ਹੈ। ਪੰਜਾਬੀ ਸੂਫੀ ਕਾਵਧਾਰਾ ਸ਼ੇਖ ਫਰੀਦ ਤੋਂ ਸ਼ੁਰੂ ਹੁੰਦੀ ਹੈ ਤੇ ਗੁਲਾਮ ਫਰੀਦ ਤੇ ਸਮਾਪਤ ਹੁੰਦੀ ਹੈ। ਤੇ ਜਿਹੜਾ ਪੰਜਾਬੀ ਸੂਫੀ ਕਾਵਧਾਰਾ ਦਾ ਸ਼ਿਖਰ ਹੈ ਉਹ ਬੁੱਲੇ ਸ਼ਾਹ ਹੈ। ਸ਼ਿਖਰ ਤੇ ਕੌਣ ਲੈ ਕੇ ਜਾਂਦਾ ਇਹਨੂੰ? ਬੁੱਲੇ ਸ਼ਾਹ। ਸਭ ਤੋਂ ਪਹਿਲਾਂ 12ਵੀਂ ਸਦੀ ਵਿੱਚ ਇਹ ਸ਼ੁਰੂ ਹੁੰਦੀ ਹੈ ਸ਼ੇਖ ਫਰੀਦ ਨਾਲ, ਫਿਰ 19ਵੀਂ ਸਦੀ ਵਿੱਚ ਇਹ ਸਮਾਪਤ ਹੋ ਜਾਂਦੀ ਹੈ ਗੁਲਾਮ ਫਰੀਦ ਨਾਲ, ਤੇ 18ਵੀਂ ਸਦੀ ਵਿੱਚ ਇਹ ਸ਼ਿਖਰ ਤੇ ਜਾਂਦੀ ਹੈ ਬੁੱਲੇ ਸ਼ਾਹ ਦੇ ਨਾਲ। ਹਾਂਜੀ, ਸੂਫੀ ਤੋਂ ਹੀ ਤਸੱਵਫ ਜਿਹੜਾ ਸ਼ਬਦ ਆ ਹੋਂਦ ਵਿੱਚ ਆਇਆ, ਜਿਸ ਦਾ ਅਰਥ ਕੀ ਹੈ? ਈਸ਼ਵਰੀ ਗਿਆਨ। ਸੂਫੀ ਤੋਂ ਹੀ ਤਸੱਵਫ ਜਿਹੜਾ ਹੋਂਦ ਵਿੱਚ ਆਇਆ, ਜਿਸ ਦਾ ਅਰਥ ਕੀ ਹੈ? ਈਸ਼ਵਰੀ ਗਿਆਨ। ਸੂਫੀ ਮਤ ਦੇ ਬੁਨਿਆਦੀ ਸੰਕਲਪ ਨੇ ਕਿਹੜੇ ਕਿਹੜੇ? ਜਿਵੇਂ ਤੌਹੀਦ। ਤੌਹੀਦ ਦਾ ਕੀ ਮਤਲਬ ਹੈ? ਇੱਕ ਰੱਬ ਵਿੱਚ ਵਿਸ਼ਵਾਸ।
तौहीद दा की अर्थ है? एक रब विच विश्वास। कुफर, कुफर नूं असीं आम भाषा विच की कहने? झूठ कहने आ। आपां कहने वाले कुफर ना तोलिया कर, भी एवें ना झूठ बोली जाया कर। आपां आम भाषा विच कुफर नूं झूठ कहने आ, पर जिहड़े सूफी मत है उन्हां दे अनुसार जिहड़ा कुफर है ओह कि रब दी हस्ती तों मुनकर होणा, रब दी हस्ती तों मुनकर होणा। ਤੇ ਜਿਹਨੂੰ ਅਸੀਂ ਨਾਸਤਿਕ ਕਹਿ ਦਿੰਦੇ ਨਾ ਉਹਨੂੰ ਇਹ ਕੁਫਰ ਕਹਿੰਦੇ ਆ। ਜਿਹਨੂੰ ਆਪਾਂ ਨਾਸਤਿਕ ਕਹਿੰਦੇ ਆ ਨਾ ਉਹਨੂੰ ਇਹ ਕੀ ਕਹਿੰਦੇ ਨੇ? ਕੁਫਰ। ਆਪਾਂ ਕਹਿੰਦੇ ਨਾ ਤਾਂ ਬੰਦਾ ਜਿਹਾ ਬੜਾ ਹੀ ਨਾਸਤਿਕ ਹੈ, ਕਦੇ ਵੀ ਜਾ ਕੇ ਇਹਨੇ ਪਰਮਾਤਮਾ ਦੇ ਅੱਗੇ ਜਾ ਕੇ ਸਿਰ ਨਹੀਂ ਝੁਕਾਇਆ। ਤੇ ਜੋ ਰੱਬ ਦੀ ਹਸਤੀ ਤੋਂ ਮੁਨਕਰ ਹੁੰਦਾ ਉਹਨੂੰ ਅਸੀਂ ਕੀ ਕਹਿ ਦਿੰਦੇ? ਕਾਫਿਰ। ਉਹਨੂੰ ਅਸੀਂ ਕੀ ਕਹਿ ਦਿੰਦੇ ਆ? ਕਾਫਿਰ। ਨੰਬਰ 3 ਸ਼ਿਰਕ। ਕਹਿੰਦੇ ਇੱਕ ਖੁਦਾ ਨਾਲ ਕਿਸੇ ਹੋਰ ਦੀ ਇਬਾਦਤ ਕਰਨਾ, ਜੋ ਵਿਅਕਤੀ ਅਜਿਹਾ ਕਰਦਾ ਉਸਨੂੰ ਮੁਸ਼ਰਿਕ ਕਹਿੰਦੇ। ਸ਼ਿਰਕ, ਜਿਵੇਂ ਪੰਜਾਬੀ ਭਾਸ਼ਾ ਵਿੱਚ ਆਪਾਂ ਸ਼ਰੀਕ ਕਹਿ ਦਿੰਦੇ ਹਾਂ, ਵੀ ਆਹ ਤਾਂ ਮੇਰਾ ਸ਼ਰੀਕ ਹੈ ਸੱਚੇ ਤਾਈ, ਠੀਕ ਹੈ। ਕਹਿੰਦੇ ਜਦੋਂ ਅਸੀਂ ਖੁਦਾ ਦੇ ਨਾਲ ਕਿਸੇ ਹੋਰ ਦੀ ਪੂਜਾ ਕਰਦੇ ਹਾਂ ਤਾਂ ਸੂਫੀ ਮਤ ਵਿੱਚ ਉਸਨੂੰ ਸ਼ਿਰਕ ਕਿਹਾ ਜਾਂਦਾ, ਅਤੇ ਜੋ ਵਿਅਕਤੀ ਅਜਿਹਾ ਕੰਮ ਕਰਦਾ ਉਹਨੂੰ ਮੁਸ਼ਰਿਕ ਕਹਿੰਦੇ ਆ। ਨੰਬਰ 4 ਤੌਬਾ। ਕਹਿੰਦੇ ਜਦੋਂ ਵਿਅਕਤੀ ਦੁਬਾਰਾ ਗਲਤੀ ਨਾ ਕਰਨ ਦਾ ਸੰਕਲਪ ਲਵੇ ਉਸਨੂੰ ਤੌਬਾ ਕਿਹਾ ਜਾਂਦਾ। ਉਸਨੂੰ ਕੀ ਕਿਹਾ ਜਾਂਦਾ? ਤੌਬਾ, ਵੀ ਅੱਗੇ ਤੋਂ ਮੈਂ ਮਾਫ਼ੀ ਮੰਗਦਾ, ਮੈਂ ਇਹ ਗਲਤੀ ਨਹੀਂ ਕਰੂੰਗਾ। ਕਹਿੰਦੇ ਸੰਕਲਪ ਕਰਨ ਦੇ ਦੌਰਾਨ ਅਸੀਂ ਜੋ ਵੀ ਪ੍ਰਾਰਥਨਾ ਕਰਦੇ ਹਾਂ ਉਹਨੂੰ ਇਸਤਗਫਾਰ ਕਹਿੰਦੇ ਆ। ਕੀ ਕਹਿੰਦੇ ਨੇ ਉਹਨੂੰ? ਇਸਤਗਫਾਰ। ਨੰਬਰ 5 ਜੂਹਦ। ਕਹਿੰਦੇ ਤਪ, ਤਿਆਗ ਭਰਿਆ ਬੇਨਿਆਜ਼ ਜੀਵਨ ਬਤੀਤ ਕਰਨਾ। ਜੂਹਦ ਕੀ ਹੁੰਦਾ? ਤਪ, ਤਿਆਗ ਭਰਿਆ ਬੇਨਿਆਜ ਜੀਵਨ ਕਰਨਾ, ਮੀਨਸ ਫਕੀਰੀ ਵਾਲਾ ਜੀਵਨ ਬਤੀਤ ਕਰਨਾ, ਉਹਨੂੰ ਅਸੀਂ ਕੀ ਕਹਿ ਦਿੰਦੇ ਹਾਂ? ਜੂਹਦ। ਹਾਂਜੀ, ਪੁਰਸਲਾਤ। ਕਹਿੰਦੇ ਅਜਿਹਾ ਪੁੱਲ ਜੋ ਦੋਜਖ ਦੀ ਅੱਗ ਉੱਪਰ ਬਣਿਆ, ਬਾਲ ਤੋਂ ਵੀ ਬਰੀਕ ਤੇ ਤਲਵਾਰ ਤੋਂ ਵੀ ਤਿੱਖਾ ਹੈ, ਜਿਸ ਨੂੰ ਸਿਰਫ ਨੇਕ ਰੂਹਾਂ ਹੀ ਪਾਰ ਕਰ ਸਕਦੀਆਂ ਹਨ, ਉਸ ਨੂੰ ਕੀ ਕਹਿੰਦੇ ਨੇ? ਪੁਰਸਲਾਤ। ਪੁਰਸਲਾਤ ਇੱਕ ਮਿੱਥ ਕਥਾ 'ਚ ਵੀ ਆਉਂਦਾ, ਮਿੱਥ ਕਥਾ। ਇਹਦੇ 'ਤੇ ਆਧਾਰਿਤ ਹੈ ਪੁਰਸਲਾਤ, ਮਿੱਥ ਕਥਾ 'ਤੇ ਆਧਾਰਿਤ ਹੈ। ਨੰਬਰ 7 ਤਵੱਕਲ। ਤਵੱਕਲ ਕੀ ਹੁੰਦਾ? ਰੱਬ ਦੀ ਹਸਤੀ 'ਤੇ ਭਰੋਸਾ, ਜ਼ਕਾਤ, ਫਿਰ ਸ਼ਰੀਅਤ ਮੁਤਾਬਕ ਦਾਨ ਦੇਣਾ, ਠੀਕ ਹੈ। ਨੰਬਰ 9 ਵਹਿਦਤ ਉਲ ਵਜੂਦ ਜਾਂ ਹਮਾਯੋਸਤ। ਕਹਿੰਦੇ ਸਰਵ, ਰੱਬ ਸਰਵ ਵਿਆਪਕ ਹੈ, ਪਰਮਾਤਮਾ ਕਣ ਕਣ ਵਿੱਚ ਹੈ, ਪਰ ਜਿਹੜੇ ਨਕਸ਼ਬੰਦੀ ਸਿਲਸਿਲੇ ਦੇ ਸੂਫੀ ਆ ਉਹ ਇਸ ਸਿਧਾਂਤ ਨੂੰ ਨਹੀਂ ਮੰਨਦੇ। ਵਹਿਦਤ ਉਲ ਵਜੂਦ ਦਾ ਅਰਥ ਕੀ ਹੈ? ਵੀ ਰੱਬ ਜਿਹੜਾ ਹੈ ਸਰਵ ਵਿਆਪਕ ਹੈ। ਪਰ ਹੁਣ ਸਾਨੂੰ ਅਸਿਸਟੈਂਟ ਪ੍ਰੋਫੈਸਰ ਦੇ ਵਿੱਚ ਜਿਹੜਾ ਕੁਐਸਚਨ ਆਇਆ ਸੀ, ਹੈ ਨਾ, ਉਹਨਾਂ ਨੇ ਸਾਨੂੰ ਇਹੀ ਕੁਐਸਚਨ ਪਾਇਆ ਸੀ, ਵਹਿਦਤ ਉਲ ਵਜੂਦ ਦਾ ਕੀ ਅਰਥ ਹੈ? ਅਤੇ ਉਹਨਾਂ ਨੇ ਜੋ ਵੀ ਸਾਨੂੰ ਆਪਸ਼ਨਾਂ ਪਾਈਆਂ, ਹੈ ਨਾ, ਉਹਦੇ ਅਕੋਰਡਿੰਗ ਉਹਨਾਂ ਨੇ ਅੱਗੇ ਹਰੇਕ ਆਪਸ਼ਨ ਦੇ ਅੱਗੇ ਮਨੁੱਖ ਮਨੁੱਖ ਸ਼ਬਦ ਲਗਾਇਆ ਸੀ। ਅਤੇ ਉਹਨਾਂ ਨੇ ਜਿਹੜੀ ਸਹੀ ਆਪਸ਼ਨ ਕੀਤੀ ਸੀ, ਮਨੁੱਖ ਅਤੇ ਰੱਬੀ ਅਸਲੇ ਵਿੱਚ ਏਕਤਾ ਕੀ ਹੈ? ਵਹਿਦਤ ਉਲ ਵਜੂਦ। ਪਰ ਹੁਣ ਤੁਸੀਂ ਕਹੋਗੇ, ਮੈਡਮ ਜੀ ਤੁਸੀਂ ਤਾਂ ਇੱਥੇ ਕਿਹਾ ਜੀ ਰੱਬ ਸਰਵ ਵਿਆਪਕ ਹੈ, ਜਿਹੜਾ ਉਹ ਵਹਿਦਤ ਉਲ ਵਜੂਦ ਹੈ, ਕਿ ਪਰਮਾਤਮਾ ਕਣ ਕਣ ਵਿੱਚ ਹੈ। ਅਸਲੇ ਦਾ ਮਤਲਬ ਹੁੰਦਾ ਮੂਲ, ਮੁੱਢ, ਖਾਨਦਾਨੀ ਪਿੱਤ, ਮੀਨਸ ਜਿਹੜਾ ਰੱਬ ਹੈ, ਜਿਹੜਾ ਮਨੁੱਖ ਹੈ, ਮੁੱਢ ਤੋਂ ਹੀ ਉਹਨਾਂ ਦੀ ਏਕਤਾ ਹੈ, ਮੁੱਢ ਤੋਂ ਹੀ ਉਹ ਇੱਕ ਦੂਜੇ ਦੇ ਵਿੱਚ ਸਮਾਏ ਹੋਏ ਨੇ, ਮੀਨਸ ਪਰਮਾਤਮਾ ਹਰ ਇੱਕ ਦੇ ਅੰਦਰ ਨਿਵਾਸ ਕਰਦਾ ਹੈ। ਸਮਝ ਆ ਗਈ? ਹਾਂਜੀ, ਇੱਕ ਹੁੰਦਾ ਜੀ ਵਹਿਦਤ ਉਲ ਸ਼ਹੂਦ, ਜਿਹਨੂੰ ਹਮਾਯੋਸਤ ਕਹਿੰਦੇ ਹੈ, ਠੀਕ ਹੈ। ਸਭ ਕੁਝ ਖੁਦਾ ਤੋਂ ਤਾਂ ਹੈ, ਪਰ ਸਭ ਕੁਝ ਖੁਦਾ ਨਹੀਂ, ਇਹ ਤਾਂ ਕਹਿੰਦੇ ਸਾਰਾ ਕੁਝ ਖੁਦਾ ਹੈ, ਸਭ ਕੁਝ ਕੀ ਹੈ? ਖੁਦਾ। ਪਰ ਜਿਹੜੇ ਵਹਿਦਤ ਉਲ ਸ਼ਹੂਦ ਹੈ, ਇਹ ਕੀ ਕਹਿੰਦੇ ਹੈ? ਨਹੀਂ, ਸਾਰਾ ਕੁਝ ਖੁਦਾ ਨਹੀਂ ਹੈਗਾ, ਇਹ ਖੁਦਾ ਨੂੰ ਅਤੇ ਕੁਦਰਤ ਨੂੰ ਅਲੱਗ ਅਲੱਗ ਕਰਕੇ ਵੇਖਦੇ ਹੈ। ਅਤੇ ਇਸ ਸਿਧਾਂਤ ਨੂੰ ਮੰਨਣ ਵਾਲੇ ਨੂੰ ਸ਼ਹੂਦੀ ਕਹਿੰਦੇ ਆ। ਕੀ ਕਹਿੰਦੇ ਆ? ਸ਼ਹੂਦੀ। ਅਤੇ ਨਕਸ਼ਬੰਦੀ ਦੇ ਜਿਹੜੇ ਸਿਲਸਿਲੇ ਵਾਲੇ ਆ ਉਹ ਇਸ ਸਿਧਾਂਤ ਨੂੰ ਮਾਨਤਾ ਦਿੰਦੇ ਆ, ਇਹਦਾ ਤਾਂ ਉਹ ਵਿਰੋਧ ਕਰਦੇ ਆ ਨਕਸ਼ਬੰਦੀ ਵਾਲੇ, ਅਤੇ ਇਹਨੂੰ ਕੀ ਕਹਿੰਦੇ? ਉਹ ਮਾਨਤਾ ਦਿੰਦੇ ਆ। ਕਹਿੰਦੇ ਇਸਲਾਮ ਧਰਮ ਦੇ 5 ਰੁਕਨ ਵੀ ਨੇ। ਕੀ ਨੇ? 5 ਰੁਕਨ। ਜਿਸ ਨੂੰ ਪਹਿਲਾ ਰੁਕਨ ਕਿਹੜਾ? ਕਲਮਾ, ਨਮਾਜ਼, ਰੋਜ਼ੇ, ਜ਼ਕਾਤ, ਹੱਜ। ਜਦੋਂ ਵੀ ਆਪਾਂ ਨੈੱਟ ਦਾ ਪੇਪਰ ਦਿੰਦੇ ਹਾਂ ਨਾ, ਨੈੱਟ ਦੇ ਪੇਪਰ ਦੇ ਵਿੱਚ ਕੋਈ ਵੀ ਜਿਹੜਾ ਕੁਐਸਚਨ ਹੈ, ਹੈ ਨਾ, ਉਹ ਸਿੱਧਾ ਸਿੱਧਾ ਨਹੀਂ ਪਾਇਆ ਜਾਂਦਾ। ਜਾਂ ਤਾਂ ਉਹਦੀ ਸੀਕੁਐਂਸ ਪੁੱਛੀ ਜਾਂਦੀ ਹੈ, ਸਹੀ ਕ੍ਰਮ ਪੁੱਛਿਆ ਜਾਂਦਾ,
पूछा जाता है कि हाँ जी आ चीज उन्होंने सीधा अपन यह नहीं पता पूछना भी वैद तुल वजूद की है रब सर्वव्यापक तो सब नु पता है। ठीक है उन्होंने की करना जिवें पांच रुकन पाते है ना इन्हों सीरी चलाना है। सब तो पहला कोई भी सूफी जिहड़ा कलमा पढ़ता परमात्मा की आराधना करता है फिर वह नमाज पढ़ता है फिर वह रोजे रखता है फिर जकात मीन्स दान दिंदा है तो फिर वह हज ते जांदा है। ये साडे की इस्लाम धर्म के पांच रुकन ने। जिहड़ा सूफी इन्हां पंजां दा की करदा है नियम पूर्वक ध्यान करदा है ओनू ओह शरीयत भी कह दिंदे शरीयत का मतलब ही नियम है। सूफिया का जिहड़ा पहला पड़ा है वह शरीयत है तो शरीयत दे विच इह सारियां चीज़ां आउंदियां कलमा नमाज रोजे जकात हज। हाँ जी ऐसी साडा सूफी काव मतलब सूफी किवें साडी होंद च आया क्या सूफी कहड़ा भाषा का शब्द अरबी भाषा का जिस तरह शाब्दिक अर्थ की है उन्न। ठीक है लाजवंती रामा कृष्णन की कहती है जिहड़ा सूफी मत है सब तो पहला कितने विकसित होया सी अरब दे विच विकसित होया सी कितने होया सी अरब विच। हुण आपां करांगे जी सूफी का पहला कवि शेख फरीद जिहड़ा कवि शेख फरीद जो कि 12वीं-13वीं सदी का कवि है। शेख फरीद का जिहड़ा जन्म है पहला तो इहदा नाम देखो शेख ईद उद दीन मसाऊद गंज शक्कर शेख फरीद का नाम है जी पूरा शेख फरीद उद्दीन मसाऊद गंज शक्कर जिहदा जन्म 1173 ईस्वी पिंड खोतवाल कितने कोठीवाल या कोतवाल भी लिखा मिलता है जो कि जिला मुल्तान विच सी उत्थे होया। पिता जमालुद्दीन सुलेमान सन माता मरियम। शेख फरीद का जिहड़ा देहांत है 93 साल की उम्र भोग के पाकपटन विखे 1266 ईस्वी नूं होया अते पाकपटन विच ही शेख फरीद दी मजार भी है। शेख फरीद जी की जिहड़ी जीवन सी है ना उहदे उत्ते सब तो वध जिहड़ा प्रभाव पिया उहनां दी माता दा पिया सी जो कि एक बहुत ही शांत सुभाव ते भगती भाव वाली स्त्री सी भगती भाव वाली। कहिंदे जदों शेख फरीद नमाज पढ़दा हुंदा सी ना ठीक है जदों भी शेख फरीद नूं जिहड़ा कुरान शरीफ है इहदी मां मरियम ने ही कंठ कराया सी ते जदों मतलब कि उहदा पता लगदा सी उहनूं भी मतलब कि शेख फरीद ने नमाज पढ़नी है तो की करदी सी शेख फरीद दा जिहड़ा मतलब कि चटाई विछी हुंदी सी जिहदे उत्ते बैठ के इह नमाज पढ़दे आ है ना उहदे थले शक्कर रख दिंदी सी भी जदों शेख फरीद नमाज पढ़ के उठेगा तो उहनूं इनाम वजों इह शक्कर दिती जाऊगी। ठीक है शेख फरीद की जिहड़ी मजार है जो पाकपटन विच है कित्थे है जी पाकपटन विच सिलसिला की है शेख फरीद जी दा चिश्ती सिलसिले नाल संबंधित ने जी इह ते इहनां दा उत्तराधिकारी किहड़ा है जी निजामुद्दीन औलिया। शेख फरीद दा जिहड़ा उत्तराधिकारी है वह निजामुद्दीन औलिया। हाँ जी मुर्शद जिहड़ा शेख फरीद है जी वह कुतुबद्दीन बख्तियार काकी है। कुतुबद्दीन बख्तियार काकी शेख फरीद का जिहड़ा है जी मुर्शद है। फरीद जी बख्तियार काकी के देहांत पिछों हांसी हांसी तो कैतवाल ते कैतवाल तो पाकपटन आ गए। शेख फरीद जी के जदों मुर्शद बख्तियार काकी का देहांत हो गया
ਤਾਂ ਜਿਹੜੇ ਫਰੀਜੀ ਸੀ ਸਭ ਤੋਂ ਪਹਿਲਾਂ ਹਾਂਸੀ ਆਏ, ਹਾਂਸੀ ਤੋਂ ਕੈਤਵਾਲ ਆਏ, ਕੈਤਵਾਲ ਤੋਂ ਇਹ ਪਾਕ ਪਟਨਾ। ਸ਼ੇਖ ਫਰੀਦ ਦਾ ਜਿਹੜਾ ਪਿਛੋਕੜ ਹੈ ਮੀਂਜੇ ਦੇ ਦਾਦਾ ਜੀ ਉਹ ਕਾਬੁਲ ਦੇ ਸਨ ਤੇ ਪਿਤਾ ਜੀ ਬੱਚਿਆਂ ਸਮੇਤ ਲਾਹੌਰ ਆ ਗਏ ਸੀ। ਸ਼ੇਖ ਫਰੀਦ ਦੀ ਜਿਹੜੀ ਮਿੱਠੀ ਬਾਣੀ ਸਦਕਾ ਹੀ ਤਾਂ ਲੋਕ ਪਿਆਰ ਨਾਲ ਉਹਨਾਂ ਨੂੰ ਸ਼ੱਕਰ ਗੰਜ ਗੰਜ ਸ਼ੱਕਰ ਕਹਿੰਦੇ ਆ। ਗੰਜ ਸ਼ੱਕਰ ਦਾ ਮਤਲਬ ਕਿ ਮਿਠਾਸ ਦਾ ਖਜ਼ਾਨਾ, ਮਿਠਾਸ ਦਾ ਖਜ਼ਾਨਾ। ਹਾਂਜੀ, ਸ਼ੇਖ ਫਰੀਦ ਦੀਆਂ ਜਿਹੜੀਆਂ ਰਚਨਾਵਾਂ ਨੇ ਜੀ ਉਹਨਾਂ ਬਾਰੇ ਹੁਣ ਆਪਾਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਰਚਨਾਵਾਂ ਲਿਖੀਆਂ ਜੀ ਸ਼ੇਖ ਫਰੀਦ ਨੇ। ਸ਼ੇਖ ਫਰੀਦ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਸਲੋਕ ਸ਼ੇਖ ਫਰੀਦ ਜੀ ਕੇ ਸਿਰਲੇਖ ਅਧੀਨ 130 ਸਲੋਕ ਹਨ। ਕਿੰਨੇ ਸਲੋਕ ਨੇ ਜੀ? 130, ਜਿਨ੍ਹਾਂ ਵਿੱਚੋਂ 112 ਸ਼ੇਖ ਫਰੀਦ ਦੇ ਨੇ ਜੀ ਤੇ 18 ਸਲੋਕ ਗੁਰੂ ਨਾਨਕ ਸਾਹਿਬਾਨ ਦੇ। ਤੇ ਜਿਹੜੇ 18 ਸਲੋਕ ਗੁਰੂ ਸਾਹਿਬਾਨ ਦੇ ਹੈ ਉਹਨਾਂ ਦੇ ਉੱਪਰ ਮਹੱਲਾ ਜਿਹੜਾ ਅੰਕ ਹੈ ਉਹ ਦਰਜ ਕੀਤਾ ਗਿਆ, ਮਹੱਲਾ ਅੰਕ ਦਰਜ ਕੀਤਾ ਗਿਆ। ਸ਼ੇਖ ਫਰੀਦ ਜੀ ਦੇ ਸਲੋਕ ਜਿੰਨੇ ਵੀ ਇਹਨਾਂ ਨੇ ਸਲੋਕ ਲਿਖੇ ਸਾਰੇ ਦੋਹਰਾ ਤੇ ਸੋਠਾ ਛੰਦ ਵਿੱਚ ਲਿਖੇ। ਕਿਹੜੇ ਛੰਦ ਵਿੱਚ ਲਿਖੇ ਜੀ? ਦੋਹਰਾ ਤੇ ਸੋਠਾ ਛੰਦ ਵਿੱਚ। ਗੁਰੂ ਸਾਹਿਬਾਨਾਂ ਦੇ ਸਲੋਕ, ਗੁਰੂ ਨਾਨਕ ਦੇਵ ਜੀ ਦੇ 4 ਸਲੋਕ ਨੇ ਜੀ, ਗੁਰੂ ਅਮਰਦਾਸ ਜੀ ਦੇ 5, ਗੁਰੂ ਰਾਮਦਾਸ ਜੀ ਦਾ 1 ਤੇ ਗੁਰੂ ਅਰਜਨ ਦੇਵ ਜੀ ਦੇ 8। ਹਾਂਜੀ, ਸ਼ੇਖ ਫਰੀਦ ਜੀ ਦੇ 4 ਸ਼ਬਦ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਸ਼ਾਮਿਲ ਹਨ। ਕਿੰਨੇ ਸ਼ਬਦ ਨੇ ਜੀ? 4, ਜਿਨ੍ਹਾਂ ਵਿੱਚੋਂ 2 ਸ਼ਬਦ ਸੂਹੀ ਰਾਗ ਵਿੱਚ ਹਨ ਤੇ 2 ਸ਼ਬਦ ਰਾਗ ਆਸਾ ਵਿੱਚ ਹਨ। ਹਾਂਜੀ, ਜਿਹੜੇ ਰਾਗ ਆਸਾ ਵਿੱਚ ਉਹਨਾਂ ਦੇ 2 ਸ਼ਬਦ ਹਨ ਉਹ ਇਹ ਨੇ ਜੀ, ਦਿਲੇ ਮੁਹੱਬਤ ਜਿਨ ਸਹੀ ਸੱਚਿਆ, ਜਿਹਦੀਆਂ ਕਿ 10 ਤੁਕਾਂ ਹਨ, ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ, ਇਹ 17 ਤੁਕਾਂ ਦਾ ਹੈ। ਇਹ ਦੋਨੇ ਸ਼ਬਦ ਜਿਹੜੇ ਨੇ ਜੀ ਰਾਗ ਆਸਾ ਵਿੱਚ ਹਨ ਤੇ ਸੂਹੀ ਰਾਗ ਵਿੱਚ ਵੀ ਇਹਨਾਂ ਨੇ 2 ਸ਼ਬਦ ਲਿਖੇ ਹੈ। ਪਹਿਲਾ ਸ਼ਬਦ ਜੀ ਤਪ ਤਪ ਲੋਏ ਲੋਏ ਹੱਥ ਮਰੋੜਿਓ, ਜਿਹੜੀਆਂ 18 ਤੁਕਾਂ ਹਨ, ਵਿਹੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ 7 ਤੁਕਾਂ ਹਨ। ਕਹਿੰਦੇ ਬਾਬਾ ਫਰੀਦ ਫਕੀਰੀ ਦਰਵੇਸ਼ੀ ਨਿਮਰਤਾ ਮਿਠਾਸ ਤਪ ਭਗਤੀ ਨਾਸ਼ ਮਾਨਤਾ ਅਤੇ ਨਿਪੁੰਨ ਸਨ, ਨਿਸ਼ਕਾਮ ਨਿਸ਼ਕਾਮਤਾ ਵਿੱਚ ਨਿਪੁੰਨ ਹਨ। ਹਾਂਜੀ, ਜਿਹੜੀ ਸ਼ੇਖ ਫਰੀਦ ਜੀ ਨੇ ਜਿੰਨੀ ਵੀ ਰਚਨਾ ਕੀਤੀ ਹੈ ਉਹਦੇ ਉੱਤੇ ਲਹਿੰਦੀ ਪੰਜਾਬੀ ਤੇ ਮੁਲਤਾਨੀ ਭਾਸ਼ਾ ਦਾ ਪ੍ਰਭਾਵ ਹੈ, ਕਿਉਂਕਿ ਜਦੋਂ ਇਹ ਆਪਦੇ ਦਾਦਾ ਜੀ ਦੀ ਡੈਥ ਤੋਂ ਬਾਅਦ, ਦਾਦਾ ਜੀ ਦੇ ਦੇਹਾਂਤ ਤੋਂ ਬਾਅਦ ਆਪਦੇ ਪਿਤਾ ਜੀ ਨਾਲ ਲਾਹੌਰ ਆਏ ਸੀਗੇ ਤੇ ਲਾਹੌਰ ਆ ਕੇ ਇਹ ਮੁਲਤਾਨ ਵਿੱਚ ਰਹਿਣ ਲੱਗ ਗਏ ਸੀ, ਤੇ ਇਸ ਲਈ ਇਹਨਾਂ ਦੀ ਰਚਨਾ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵ ਹੈ ਲਹਿੰਦੀ ਪੰਜਾਬੀ ਤੇ ਮੁਲਤਾਨੀ ਭਾਸ਼ਾ ਦਾ। ਸ਼ੇਖ ਫਰੀਦ ਦੀ ਬਾਣੀ ਦੀਆਂ ਵਿਸ਼ੇਸ਼ਤਾਵਾਂ ਕੀ ਹਨ? ਹਾਂਜੀ, ਨਿਰਾਸ਼ਾਵਾਦੀ ਕੀ ਮੁਰਸ਼ਦ ਦੀ ਟੇਕ, ਆਪੇ ਦੀ ਪਛਾਣ, ਸਹਿਨਸ਼ੀਲਤਾ ਤੇ ਨਿਮਰਤਾ, ਪਰਮਾਤਮਾ ਦਾ ਪ੍ਰੇਮ, ਭਾਣਾ ਮੰਨਣ ਤੇ ਜ਼ੋਰ, ਸਾਦਗੀ, ਇਹ ਸਾਰੀ ਸ਼ੇਖ ਫਰੀਦ ਦੀ ਬਾਣੀ ਦੇ ਕੀ ਹਨ ਜੀ? ਵਿਸ਼ੇਸ਼ਤਾ ਹੈ। ਹਾਂਜੀ, ਸਭ ਤੋਂ ਪਹਿਲਾਂ ਨਿਰਾਸ਼ਾਵਾਦੀ ਕੀ ਆਸ਼ਾਵਾਦੀ, ਹਾਂਜੀ ਸ਼ੇਖ ਫਰੀਦ ਜੀ ਦੇ ਕਹਿੰਦੇ ਕਈ ਸਲੋਕ ਨਿਰਾਸ਼ਾਵਾਦੀ ਜਾਪਦੇ ਆ, ਠੀਕ ਹੈ, ਜਿਨ੍ਹਾਂ ਦੇ ਵਿੱਚ ਸ਼ੇਖ ਫਰੀਦ ਜੀ ਥੋੜ੍ਹਾ ਥੋੜ੍ਹਾ ਨਿਰਾਸ਼ ਹੋਏ ਹੈ, ਜਿਵੇਂ ਕਿ ਫਰੀਦਾ ਤਨ ਸੁੱਕਾ ਪਿੰਜਰ ਥੀਆ ਭਲੀਆ ਖੁੰਡੇ ਕਾਗ, ਅਜੇ ਸੋ ਰੱਬ ਨਾ ਬੌੜ ਗਏ ਦੇਖ ਬੰਦੇ ਕੇ ਭਾਗ। ਮੀਂਹ ਜਿਹੜੇ ਵਿੱਚ ਜਿਹੜੇ ਸ਼ੇਖ ਫਰੀਦ ਜੀ ਉਹ ਨਿਰਾਸ਼ਾਵਾਦੀ ਹੁੰਦੇ ਦਿਖਾਏ ਹੈ, ਉਹਨਾਂ ਨੇ ਕਿਹਾ ਵੀ ਜਿਹੜਾ ਮੇਰਾ ਸਰੀਰ ਹੈ ਉਹ ਸੁੱਕ ਕੇ ਪਿੰਜਰ ਬਣ ਗਿਆ, ਠੀਕ ਹੈ, ਤੇ ਉਹਨੂੰ ਮੈਂ ਕਿਹਾ ਕਾਗ ਕਾਗ ਮੀਂਹ ਹੁੰਦੇ ਕਾਂ, ਜਿਹੜੇ ਕਾਂ ਨੇ ਉਹ ਨੋਚ ਨੋਚ ਕੇ ਖਾ ਰਹੇ ਹਨ, ਠੀਕ ਹੈ, ਤੇ ਐਸ ਅਜੇ ਸੋ ਰੱਬ ਨਾ ਬੌੜ ਗਏ ਦੇਖੋ ਬੰਦੇ ਕੇ ਭਾਗ। ਕਹਿੰਦਾ ਮੈਂ ਇੰਨੀ ਤਪੱਸਿਆ ਕਰ ਲਈ, ਮੇਰਾ ਜਿਹੜਾ ਸਰੀਰ ਉਹ ਪਿੰਜਰ ਬਣ ਗਿਆ, ਜਿਹੜਾ ਮੇਰਾ ਮਾਸ ਹੈ ਉਹ ਕਾਂ ਖਾਣ ਲੱਗ ਗਏ ਹਨ, ਪਰ ਅਜੇ ਤੱਕ ਮੈਨੂੰ ਜਿਹੜਾ ਪਰਮਾਤਮਾ ਹੈ ਉਹ ਪ੍ਰਾਪਤ ਨਹੀਂ ਹੋਇਆ। ਹਾਂਜੀ, ਕੁਝ ਸਲੋਕ ਜਿਹੜੇ ਮਨੁੱਖੀ ਭਾਵਾਂ ਨੂੰ ਉਤੇਜਿਤ ਕਰਨ ਲਈ ਰਚੇ ਗਏ ਹਨ, ਜਦਕਿ ਉਹ ਇਹ ਕਹਿੰਦੇ ਹਨ ਕਿ ਮੈਂ ਸਮਝਿਆ ਤੇ ਮੈਨੂੰ ਹੀ ਦੁੱਖ ਹੈ, ਪਰ ਦੁੱਖ ਵੀ ਤਾਂ ਸਾਰੀ ਦੁਨੀਆਂ ਨੂੰ ਹੈ।
ਭਾਵ ਦੁੱਖ ਸਰਵ ਵਿਆਪਕ ਹੈ ਤਾਂ ਆਸ਼ਾਵਾਦੀ ਵਿਚਾਰ ਪੇਸ਼ ਕਰਦੇ ਹਨ। ਕਿਹੜਾ ਵਿਚਾਰ ਪੇਸ਼ ਕਰਦੇ ਨੇ ਜੀ? ਆਸ਼ਾਵਾਦੀ। ਜਿਵੇਂ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਭਾਈਏ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਇਹਦੇ ਵਿੱਚ ਜਿਹੜੇ ਫਰੀਦ ਜੀ ਨੇ ਥੋੜ੍ਹੇ ਜਿਹੇ ਆਸ਼ਾਵਾਦੀ ਹੋ ਜਾਂਦੇ। ਫਰੀਦ ਜੀ ਕੀ ਕਹਿੰਦੇ ਆ? ਕਹਿੰਦੇ ਵੀ ਮੈਂ ਸੋਚਦਾ ਸੀ ਸਿਰਫ ਮੈਨੂੰ ਹੀ ਦੁੱਖ ਲੱਗਿਆ ਹੋਇਆ, ਠੀਕ ਹੈ, ਸਿਰਫ ਮੇਰੇ ਕੋਲ ਹੀ ਦੁੱਖ ਹੈ ਜਾਂ ਮੈਂ ਹੀ ਦੁਖੀ ਹਾਂ, ਪਰ ਜਦੋਂ ਮੈਂ ਚੁਬਾਰੇ 'ਤੇ ਚੜ੍ਹ ਕੇ ਦੇਖਿਆ ਤਾਂ ਸਾਰੀ ਜਿਹੜੀ ਦੁਨੀਆ ਹੈ ਉਹ ਦੁੱਖ ਨਾਲ ਕਰਾਹ ਰਹੀ ਸੀ। ਘਰ ਘਰ ਦੇ ਵਿੱਚ ਇਹੀ ਅੱਗ ਸੀ ਕਿ ਸਾਰੇ ਲੋਕ ਦੁਖੀ ਹਨ। ਦੂਸਰਾ ਹੈ ਜੀ ਨਾਸ਼ਮਾਨਤਾ। ਕਹਿੰਦੇ ਫਰੀਦ ਦੀ ਬਾਣੀ ਵਿੱਚ ਸਾਰੇ ਸੰਸਾਰ ਨੂੰ ਨਾਸ਼ਮਾਨ ਦੱਸਿਆ। ਜਿਵੇਂ ਕੰਢੀ ਉੱਤੇ ਰੁੱਖੜਾ ਕਿਚਰਕ ਬੰਨੇ ਧੀਰ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈ ਧੀਰ। ਕਹਿੰਦੇ ਜਦੋਂ ਆਪਾਂ ਕਿਸੇ ਕੰਢੇ ਦੇ ਉੱਤੇ ਰੁੱਖ ਲਗਾ ਦਿੰਦੇ ਹਾਂ, ਹੈ ਨਾ, ਕਿਸੇ ਨਦੀ ਦੇ ਕੰਢੇ ਦੇ ਉੱਤੇ ਜਾਂ ਕਿਸੇ ਵੀ ਕੰਢੇ ਦੇ ਉੱਤੇ ਰੁੱਖ ਲਗਾ ਦਿੰਦੇ ਹਾਂ ਤਾਂ ਉਹ ਕਾਫੀ ਸਮੇਂ ਤੱਕ ਟਿਕਿਆ ਨਹੀਂ ਰਹਿ ਸਕਦਾ। ਜਿਵੇਂ ਕੱਚੇ ਭਾਂਡੇ ਦੇ ਵਿੱਚ ਅਸੀਂ ਜੇ ਪਾਣੀ ਪਾ ਦਿਆਂਗੇ, ਨੀਰ ਕਿਹਨੂੰ ਕਿਹਾ ਇਹਨੇ, ਪਾਣੀ ਨੂੰ ਕਿਹਾ, ਜੇ ਅਸੀਂ ਪਾਣੀ ਪਾ ਦਾਂਗੇ ਤਾਂ ਜਿਹੜਾ ਕੱਚਾ ਭਾਂਡਾ ਉਹ ਟੁੱਟ ਜਾਏਗਾ, ਉਹ ਕੀ ਹੋ ਜਾਏਗਾ, ਟੁੱਟ ਜਾਏਗਾ। ਇਸੇ ਲਈ ਜਿਹੜਾ ਸਾਡਾ ਸਰੀਰ ਹੈ, ਸਾਡਾ ਜਨਮ ਹੈ, ਉਹ ਪਰਮਾਤਮਾ ਨੇ ਸਾਨੂੰ ਦੁਨੀਆਂ ਦੇ ਉੱਤੇ ਤਾਂ ਭੇਜਿਆ ਤਾਂ ਕਿ ਅਸੀਂ ਚੰਗੇ ਕਰਮ ਕਰਕੇ ਆਪਣੇ ਜਨਮ ਨੂੰ ਸਫਲ ਬਣਾ ਸਕੀਏ, ਨਹੀਂ ਤਾਂ ਇੱਕ ਨਾ ਇੱਕ ਦਿਨ ਸਾਡਾ ਜਿਹੜਾ ਜੀਵਨ ਹੈ ਉਹ ਵੀ ਨਾਸ਼ ਹੋਣਾ ਹੀ ਹੋਣਾ। ਹਾਂਜੀ, ਮੁਰਸ਼ਦ ਦੀ ਟੇਕ, ਇਹ ਵੀ ਸ਼ੇਖ ਬਾਣੀ ਦੀ ਜਿਹੜੀ ਵਿਸ਼ੇਸ਼ਤਾ ਹੈ। ਫਰੀਦ ਜੀ ਮੁਰਸ਼ਦ ਨੂੰ ਉੱਚਾ ਦਰਜਾ ਦਿੰਦੀ ਹੈ। ਜਿਵੇਂ ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨਿਓ। ਨਿਓ ਸ਼ਬਦ ਜਿਹੜਾ ਵਰਤਿਆ ਫਰੀਦ, ਇਹ ਇਸ਼ਕ ਦੇ ਲਈ ਵਰਤਿਆ, ਇਸ਼ਕ ਹੀ ਨਿਓ ਹੁੰਦਾ। ਚਲਾਂ ਤਾਂ ਭਿੰਜੇ ਕੰਬਲੀ, ਰਹਾਂ ਤਾਂ ਟੂਟੇ। ਉਹ ਕੀ ਕਹਿੰਦਾ? ਕਹਿੰਦਾ ਵੀ ਮੀਂਹ ਬਹੁਤ ਜ਼ਿਆਦਾ ਪੈ ਗਿਆ, ਗਲੀਆਂ ਦੇ ਵਿੱਚ ਚਿੱਕੜ ਹੋ ਗਿਆ, ਠੀਕ ਹੈ, ਪਰ ਮੈਂ ਪਰਮਾਤਮਾ ਨੂੰ ਮਿਲਣ ਜਾਣਾ, ਪਰਮਾਤਮਾ ਦੇ ਘਰੇ ਜਾਣਾ, ਕਿਉਂਕਿ ਮੈਨੂੰ ਉਹਦੇ ਨਾਲ ਪਿਆਰ ਹੈ, ਉਹਦੇ ਨਾਲ ਇਸ਼ਕ ਹੈ। ਕਹਿੰਦਾ ਜੇ ਮੈਂ ਚੱਲਦਾ ਤਾਂ ਮੇਰੀ ਕੰਬਲੀ ਭਿੱਜਦੀ ਹੈ, ਅਤੇ ਜੇ ਮੈਂ ਨਾ ਚੱਲਾਂ ਤਾਂ ਫਿਰ ਮੇਰਾ ਜਿਹੜਾ ਪਿਆਰ ਹੈ ਟੁੱਟ ਜਾਂਦਾ। ਉਹ ਕੀ ਹੋ ਜਾਂਦਾ? ਟੁੱਟ ਜਾਂਦਾ। ਇਸ ਲਈ ਜਿਹੜਾ ਮਤਲਬ ਕਿ ਵਿਅਕਤੀ ਹੈ ਉਹਦੇ ਕੋਲ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਹਾਂਜੀ, ਅਗਲਾ ਹੈ ਜੀ ਆਪੇ ਦੀ ਪਛਾਣ। ਕਹਿੰਦੇ ਸ਼ੇਖਪੁਰੀ ਜੀ ਨੇ ਆਪੇ ਦੀ ਪਛਾਣ ਨੂੰ ਸੁੱਖਾਂ ਦਾ ਕੇਂਦਰ ਬਿੰਦੂ ਮੰਨਿਆ। ਵੀ ਜਿਹੜੇ ਮਨੁੱਖ ਨੇ ਆਪਣੇ ਆਪ ਦੀ ਪਛਾਣ ਕਰ ਲਈ, ਉਹਦੇ ਜਿੰਨਾ ਦੁਨੀਆਂ ਦੇ ਵਿੱਚ ਕੋਈ ਵੀ ਸੁਖੀ ਨਹੀਂ ਹੋਏਗਾ। ਜਿਵੇਂ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਬੇਸ। ਆਹ ਜਿਹੜਾ ਮੈਂਡਾ ਸ਼ਬਦ ਹੈ ਇਹ ਲਹਿੰਦੀ ਭਾਸ਼ਾ ਦਾ ਸ਼ਬਦ ਹੈ ਜੀ। ਕਿਹੜੀ ਭਾਸ਼ਾ ਦਾ ਸ਼ਬਦ ਹੈ? ਲਹਿੰਦੀ ਦਾ। ਫਰੀਦ ਜੀ ਕਹਿੰਦੇ, ਕਹਿੰਦੇ ਕੱਪੜੇ ਮੇਰੇ ਕਾਲੇ ਹੈ, ਬੇਸ ਵੀ ਮੇਰਾ ਕਾਲਾ ਹੈ, ਠੀਕ ਹੈ, ਗੁਣੀ ਭਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ਼। ਜਿਹੜਾ ਮੇਰਾ ਮਨ ਆ ਉਹ ਵੀ ਕਾਲਾ ਹੈ, ਦੁੱਖਾਂ ਨਾਲ ਭਰਿਆ ਪਿਆ, ਠੀਕ ਹੈ, ਮਾੜੇ ਕਰਮ ਕਰ ਕਰਕੇ ਉਹ ਭਰਿਆ ਪਿਆ, ਤਾਂ ਵੀ ਮੈਂ ਕਹਿੰਦਾ ਗੁਣੀ ਭਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ਼। ਮੈਂ ਗੁਨਾਹਾਂ ਦੇ ਨਾਲ ਭਰਿਆ ਪਿਆ ਤਾਂ ਵੀ ਲੋਕ ਮੈਨੂੰ ਦਰਵੇਸ਼ ਕਹਿੰਦੇ ਆ। ਕੀ ਕਹਿੰਦੇ ਹਨ? ਦਰਵੇਸ਼ ਕਹਿੰਦੇ ਹਨ। ਮੀਨਸ ਆਪੇ ਦੀ ਪਛਾਣ ਵਿਅਕਤੀ ਲਈ ਬਹੁਤ ਹੀ ਜ਼ਰੂਰੀ ਹੈ। ਅਗਲਾ ਹੈ ਜੀ ਸਹਿਨਸ਼ੀਲਤਾ ਅਤੇ ਨਿਮਰਤਾ। ਕਹਿੰਦੇ ਸ਼ੇਖਪੁਰੀ ਦੀ ਰਚਨਾ ਵਿੱਚ ਸਹਿਨਸ਼ੀਲਤਾ ਵਿਸ਼ੇਸ਼ ਤੌਰ 'ਤੇ ਪ੍ਰਗਟ ਹੁੰਦੀ ਹੈ, ਠੀਕ ਹੈ। ਜਿਵੇਂ ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿੰਨਾਂ ਨਾ ਮਾਰੇ ਘੁੰਮ, ਆਪਣੇ ਘਰ ਜਾਈਏ ਪੈਰ ਤਿੰਨਾਂ ਦੇ ਘੁੰਮ। ਇੱਥੇ ਫਰੀਦ ਜੀ ਸਹਿਣ ਸ਼ਕਤੀ ਦਾ ਪ੍ਰਗਟਾਵਾ ਕਰਦੇ ਆ। ਫਰੀਦ ਜੀ ਕਹਿੰਦੇ ਵੀ ਜਿਹਨੇ ਤੈਨੂੰ ਮੁੱਕੀਆਂ ਮਾਰੀਆਂ ਤੂੰ ਉਹਦੇ ਮੁੱਕੇ ਨਹੀਂ ਮਾਰਨੇ, ਜਦੋਂ ਸਮਝ ਉਹ ਤੇਰੇ ਘਰੇ ਆਊਗਾ ਤਾਂ ਤੂੰ ਉਹਨਾਂ ਦੇ ਪੈਰ ਚੁੰਮਣੇ ਆ, ਉਹਨਾਂ ਦਾ ਆਦਰ ਸਤਿਕਾਰ ਕਰਨਾ। ਜਿੰਨਾ ਤੇਰੇ ਵਿੱਚ ਸਹਿਣ ਸ਼ਕਤੀ ਹੋਊਗੀ, ਜਿੰਨਾ ਤੂੰ ਨਿਮਰ ਬਣੇਗਾ, ਉਨਾ ਹੀ ਤੇਰਾ ਦੁਨੀਆਂ ਦੇ ਵਿੱਚ ਨਾਮ ਚੱਲੇਗਾ। ਹਾਂਜੀ, ਅਗਲਾ ਹੈ ਜੀ ਪਰਮਾਤਮਾ ਦਾ ਪ੍ਰੇਮ। ਕਹਿੰਦੇ ਫਰੀਦ ਜੀ ਪਰਮਾਤਮਾ ਦੇ ਪ੍ਰੇਮ ਵਿੱਚ ਰੰਗੇ ਹੋਏ ਹਨ। ਜਿਵੇਂ ਜੋਬਨ ਜਾਂਦੇ ਨਾ ਡਰਾਂ, ਮੈਂ ਸਹਿ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਗਏ ਕੁਮਲਾਏ। ਵੀ ਪਰਮਾਤਮਾ ਦੇ ਜਿਹੜਾ ਪ੍ਰੇਮ ਹੈ ਪਰਮਾਤਮਾ ਨਾਲ, ਹੈ ਨਾ, ਜਿੰਨੀ ਦੇਰ ਸਾਡਾ ਪਰਮਾਤਮਾ ਨਾਲ ਪ੍ਰੇਮ ਨਹੀਂ ਪੈਂਦਾ ਉਨੀ ਦੇਰ ਅਸੀਂ ਕਾਮਯਾਬ ਨਹੀਂ ਹੁੰਦੇ, ਜਿਹੜਾ ਸਾਡਾ ਜੀਵਨ ਉਹ ਸਫਲ ਨਹੀਂ ਹੁੰਦਾ, ਠੀਕ ਹੈ। ਜੇ ਅਸੀਂ ਪਰਮਾਤਮਾ ਨਾਲ ਪ੍ਰੇਮ ਨਹੀਂ ਕਰਦੇ ਤਾਂ ਜਿਹੜਾ ਸਾਡਾ ਜੀਵਨ ਹੈ ਉਹ ਕੁਮਲਾ ਜਾਏਗਾ,
ਠੀਕ ਹੈ ਜੀ। ਹਾਂਜੀ, ਸ਼ੇਖ ਫਰੀਦ ਜੀ ਨੇ ਕਿਹੜੀ ਕਿਹੜੀ ਬੋਲੀ ਤੇ ਸ਼ਬਦਾਵਲੀ ਵਰਤੀ ਹੈ? ਕਹਿੰਦੇ ਸ਼ੇਖ ਫਰੀਦ ਦੀ ਜਿਹੜੀ ਕਵਿਤਾ ਉਹਦੇ ਉੱਤੇ ਮੁਲਤਾਨੀ ਤੇ ਲਹਿੰਦੀ ਪੰਜਾਬੀ ਦਾ ਜ਼ਿਆਦਾ ਪ੍ਰਭਾਵ ਹੈ। ਸੰਤ ਸਿੰਘ ਸੇਖੋਂ ਕੀ ਕਹਿੰਦੇ ਇਹਦੇ ਬਾਰੇ? ਕਹਿੰਦੇ ਪੰਜਾਬੀ ਸਾਹਿਤ ਦਾ ਮੁੱਢ ਲਹਿੰਦੀ ਉਪਭਾਖਾ ਵਿੱਚੋਂ ਵੱਜਦਾ ਹੈ ਅਤੇ ਇਸ ਮੁੱਢ ਨੂੰ ਵੰਨਣ ਵਾਲਿਆਂ ਵਿੱਚ ਸਭ ਤੋਂ ਪ੍ਰਮੁੱਖ ਕਿਹੜਾ ਹੈ? ਸ਼ੇਖ ਫਰੀਦ ਹੈ। ਹਾਂਜੀ, ਸ਼ੇਖ ਫਰੀਦ ਨੇ ਕਿਹੜੀ ਕਿਹੜੀ ਸ਼ਬਦਾਵਲੀ ਵਰਤੀ ਹੈ? ਨਿਰੋਲ ਮੁਲਤਾਨੀ ਸ਼ਬਦਾਵਲੀ, ਜਿਵੇਂ ਦਿਹਾੜੇ, ਵਰੀ, ਹਿੰਦੂ, ਘੱਤ, ਜਾਸੀ, ਵੰਝਾ, ਮੈਂਡਾ, ਸਿਆਓ, ਹੰਡ, ਕਿਓ, ਮਜਾਕਵਾ, ਨਡੜਾ ਆਦਿ ਜਿਹੜੇ ਸ਼ਬਦ ਨੇ ਉਹ ਨਿਰੋਲ ਮੁਲਤਾਨੀ ਸ਼ਬਦਾਵਲੀ ਦੇ ਸ਼ਬਦ ਨੇ। ਹਾਂਜੀ, ਸ਼ੇਖ ਫਰੀਦ ਜੀ ਨੇ ਬ੍ਰਿਜ ਭਾਸ਼ਾ ਤੇ ਹਿੰਦੂ ਸ਼ਬਦਾਵਲੀ ਵੀ ਵਰਤੀ ਹੈ, ਜਿਵੇਂ ਕੈ, ਕੰਧ, ਜਿੱਤ, ਧਨ, ਕੰਤ, ਮੀਰ, ਪੀਰ, ਕਿਰਹੜੀ, ਕੁਸੁੰਬੜੇ, ਟੱਪ ਟੱਪ ਲੋਏ ਲੋਏ, ਘੁੰਮ, ਗਰਭ ਆਦਿ। ਹਾਂਜੀ, ਸ਼ੇਖ ਫਰੀਦ ਜੀ ਨੇ ਅਰਬੀ ਸ਼ਬਦਾਵਲੀ ਵੀ ਵਰਤੀ ਹੈ, ਜਿਵੇਂ ਬੇਪਰਵਾਹ, ਜਿੱਥੇ ਵੀ ਬੇ ਅਗੇਤਰ ਆ ਗਿਆ ਨਾ ਬੇ, ਠੀਕ ਹੈ, ਉਹ ਅਰਬੀ ਫਾਰਸੀ ਦਾ ਹੀ ਸ਼ਬਦ ਹੈ, ਸਮਝ ਆ ਗਈ। ਦਰਵੇਸ਼ੀ ਗੋਰ, ਮੁਸਲਾ, ਠੀਕ ਹੈ, ਸੂਪ, ਦਰਬਾਰ, ਸੁਭੂ, ਬੇ ਨਿਵਾਜਾ, ਮੁਰੀਦਾ, ਵਕਤ, ਸੱਤ, ਇਹ ਸਾਰੀ ਜਿਹੜੀ ਸ਼ਬਦਾਵਲੀ ਹੈ ਸ਼ੇਖ ਫਰੀਦ ਨੇ ਅਰਬੀ ਫਾਰਸੀ ਸ਼ਬਦਾਵਲੀ ਵਰਤੀ ਹੈ। ਹਾਂਜੀ, ਹੁਣ ਆਪਾਂ ਦੇਖਾਂਗੇ ਸ਼ੇਖ ਫਰੀਦ ਦੀ ਬਾਣੀ ਦੇ ਗੁਣ। ਉਹਨਾਂ ਨੇ ਆਪਣੀ ਬਾਣੀ ਵਿੱਚ ਮੌਤ ਦਾ ਡਰ ਬਹੁਤ ਲਿਆ, ਮੌਤ ਦਾ ਡਰ, ਜੀਵਨ ਦੀ ਨਾਸ਼ ਮਾਨਤਾ, ਸਦਾਚਾਰਕ ਮੁੱਲਾਂ ਦਾ ਪ੍ਰਚਾਰ, ਪ੍ਰਭੂ ਪ੍ਰੇਮ ਦਾ ਉਪਦੇਸ਼। ਜਦੋਂ ਵੀ ਨੈੱਟ ਦਾ ਕੁਸ਼ਚਨ ਪੇਪਰ ਹੁੰਦਾ ਨਾ, ਉਹਦੇ ਵਿੱਚ ਇੱਦਾਂ ਦੇ ਕੁਸ਼ਚਨ ਹੀ ਪੁੱਟ ਕੀਤੇ ਜਾਂਦੇ ਆ ਵੀ ਸੀਕੁਐਂਸ ਦੇ ਵਿੱਚ, ਜਿਹੜੇ ਕਿ ਮੰਨ ਲਓ ਸ਼ੇਖ ਫਰੀਦ ਜੀ ਦੀ ਬਾਣੀ ਦੇ ਗੁਣ ਪੁੱਛੇ ਜਾਂਦੇ ਆ, ਹਨਾ, ਇੱਕ ਉਹਨਾਂ ਨੇ ਗੁਣ ਪਾਤਾ ਮੌਤ ਦਾ ਡਰ, ਇੱਕ ਪਾਤਾ ਜੀਵਨ ਦੀ ਨਾਸ਼ ਮਾਨਤਾ, ਮੀਨਸ ਇੱਕ ਕੋਈ ਹੋਰ ਪਾ ਦਿੰਦੇ ਆ, ਤਾਂ ਉਹਨਾਂ ਨੇ ਇਹੋ ਜਿਹੀਆਂ ਆਪਸ਼ਨਾਂ ਪਾ ਕੇ ਪੁੱਛਿਆ ਜਾਂਦਾ ਵੀ ਜਿਹੜੀ ਸ਼ੇਖ ਫਰੀਦ ਦੀ ਬਾਣੀ ਆ ਉਹਨਾਂ ਦੇ ਗੁਣ ਕੀ ਹੈ, ਤਾਂ ਉਹਨਾਂ ਦਾ ਗੁਣ ਕੀ ਹੈ? ਉਹਨਾਂ ਨੇ ਆਪਣੀ ਬਾਣੀ ਵਿੱਚ ਮੌਤ ਦਾ ਡਰ, ਜੀਵਨ ਦੀ ਨਾਸ਼ ਮਾਨਤਾ, ਸਦਾਚਾਰਕ ਮੁੱਲਾਂ ਦਾ ਪ੍ਰਚਾਰ ਕੀਤਾ ਹੈ ਅਤੇ ਪ੍ਰਭੂ ਪ੍ਰੇਮ ਦਾ ਉਪਦੇਸ਼ ਕੀਤਾ। ਫਰੀਦ ਜੀ ਨੇ ਆਤਮਾ ਅਤੇ ਪਰਮਾਤਮਾ ਦੇ ਸੰਬੰਧਾਂ ਨੂੰ ਜੁੜੀ ਬੰਬਾਵਲੀ ਨਾਲ ਰਾਹੀਂ ਪ੍ਰਗਟ ਕੀਤਾ। ਫਰੀਦ ਨੇ ਲੋਕ ਤੇ ਪ੍ਰਲੋਕ ਨੂੰ ਕਰਮਵਾਰ ਪੇਕੇ ਤੇ ਸਹੁਰੇ ਸੰਘਰ ਦੀ ਸੰਗਿਆ ਦਿੱਤੀ। ਲੋਕ ਨੂੰ ਉਹ ਕੀ ਕਹਿੰਦੇ ਹਨ? ਪੇਕਾ ਕਹਿੰਦੇ ਹਨ ਤੇ ਪ੍ਰਲੋਕ ਨੂੰ ਉਹਨਾਂ ਨੇ ਕੀ ਕਿਹਾ? ਸਹੁਰੇ ਕਿਹਾ। ਫਰੀਦ ਬਾਣੀ ਅੰਦਰ ਬ੍ਰਹਮ ਨੂੰ ਕੰਤ ਕਿਹਾ ਗਿਆ, ਕੰਤ ਉਹੀ ਹੁੰਦਾ, ਠੀਕ ਹੈ। ਜੀਵ ਨੂੰ ਉਹਨਾਂ ਨੇ ਜਿੰਦ ਕਿਹਾ, ਜਿੰਦੂ ਕਿਹਾ, ਜਿੰਦੂਆ ਕਿਹਾ ਤੇ ਜਿੰਦ ਬਹੁਤੀ, ਠੀਕ ਹੈ। ਕਹਿੰਦੇ ਫਰੀਦ ਜੀ ਨੇ ਬਖਤਿਆਰ ਕਾਕੀ ਤੋਂ ਆਗਿਆ ਲੈ ਕੇ ਤਿਲਾ ਇਹ ਮਖੂਸ ਮੀਂਜ ਖੂਹ ਵਿੱਚ 40 ਦਿਨ ਪੁੱਠਾ ਲਟਕ ਕੇ ਤਪੱਸਿਆ ਵੀ ਕੀਤੀ ਸੀ। ਹਾਂਜੀ, ਡਾਕਟਰ ਹਰਭਜਨ ਸਿੰਘ ਕੀ ਕਹਿੰਦੇ ਆ? ਕਹਿੰਦੇ ਫਰੀਦ ਬਾਣੀ ਦਾ ਜਿਹੜਾ ਪ੍ਰਮੁੱਖ ਪ੍ਰੇਰਨਾ ਸਰੋਤ ਮੌਤ ਜਾਂ ਮੌਤ ਦਾ ਡਰ ਹੈ। ਫਰੀਦ ਬਾਣੀ ਦਾ ਪ੍ਰਮੁੱਖ ਜਿਹੜਾ ਪ੍ਰੇਰਨਾ ਸਰੋਤ ਹੈ ਉਹ ਮੌਤ ਜਾਂ ਮੌਤ ਦਾ ਡਰ ਹੈ। ਕਿਸ ਨੇ ਕਿਹਾ? ਡਾਕਟਰ ਹਰਭਜਨ ਸਿੰਘ ਨੇ ਕਿਹਾ ਜੀ। ਹਾਂਜੀ, ਫਰੀਦ ਜੀ ਨੂੰ ਭਾਰਤ ਦਾ ਪਹਿਲਾ ਲੋਕ ਕਵੀ ਕਿਸਨੇ ਕਿਹਾ ਹੈ? ਡਾਕਟਰ ਜੀਤ ਸਿੰਘ ਤੀਤਲ ਨੇ। ਤੇ ਫਰੀਦ ਜੀ ਨੂੰ ਦਰਵੇਸ਼ ਦੀ ਦਾਤ ਆਪਣੀ ਕਰਾਮਾਤੀ ਮਾਤਾ ਤੋਂ ਹੀ ਮਿਲੀ ਸੀ, ਕਿਸਨੇ ਕਿਹਾ? ਡਾਕਟਰ ਮੋਹਨ ਸਿੰਘ ਦੀਵਾਨਾ ਨੇ। ਫਰੀਦ ਜੀ ਦਰਵੇਸ਼ ਤਾਂ ਸਨ ਪਰ ਦੂਜਿਆਂ ਅਰਥਾਂ ਵਿੱਚ ਸੂਫੀ ਨਹੀਂ ਸਨ, ਇਹ ਵੀ ਕਿਹਨੇ ਕਿਹਾ? ਡਾਕਟਰ ਮੋਹਨ ਸਿੰਘ ਦੀਵਾਨਾ ਨੇ। ਹਾਂਜੀ, ਇਹ ਸੀ ਸਾਡੇ ਅੱਜ ਸ਼ੇਖ ਫਰੀਦ ਜੀ ਤੇ ਸੂਫੀ। ਹੁਣ ਆਪਾਂ ਕਰਾਂਗੇ ਜੀ ਸ਼ੇਖ ਫਰੀਦ ਜੀ ਦੀਆਂ ਤੁਕਾਂ, ਜੋ ਕਿ ਸਲੋਕ ਵੀ ਨੇ ਵਿੱਚ ਤੇ ਠੀਕ ਹੈ ਉਹਨਾਂ ਦੇ ਸ਼ਬਦ ਵੀ ਨੇ। ਹਾਂਜੀ, ਪਹਿਲਾ ਹੈ ਜੀ, ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਰੀ ਰੀਤ, ਕਬੂ ਨਾ ਚਾ ਆਇਆ ਕਬੂ ਚੱਲ ਨਾ ਆਇਆ, ਪੰਜੇ ਵਕਤ ਮਸੀ। ਹਾਂਜੀ, ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨਿਉ, ਚੱਲਾਂ ਦਾ ਭਿੰਜੇ ਕੰਬਲੀ, ਟੂਟਾ ਦਾ ਰਾਹਾਂ ਦਾ ਟੂਟੇ ਨਿਉ। ਇਹਦੇ ਵਿੱਚ ਉਹਨਾਂ ਨੇ ਕੀ ਕੀਤਾ? ਮੁਰਸ਼ਦ ਦਾ ਪ੍ਰੇਮ ਦਿਖਾਇਆ, ਮੁਰਸ਼ਦ ਦਾ ਪ੍ਰੇਮ ਪੇਸ਼ ਕੀਤਾ।
ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋ ਗੁਰ ਦੱਸੇ ਵਾਟ ਮਰੀਦਾ ਡੋਲੀਏ। ਇਹਦੇ ਵਿੱਚ ਵੀ ਉਹਨਾਂ ਨੇ ਮੁਰਸ਼ਿਦ ਦਾ ਹੀ ਪ੍ਰੇਮ ਦਿਖਾਇਆ ਵੀ ਗੁਰੂ ਤੋਂ ਬਿਨਾਂ ਗੱਤ ਨਹੀਂ ਹੁੰਦੀ, ਠੀਕ ਹੈ ਨਾ। ਹਾਂਜੀ, ਕਾਗਾ ਕਰੰਗ ਢੋਲ ਢੋਲਿਆ ਸਗਲਾ ਖਾਇਆ ਮਾਸ, ਤੇ ਦੂਏ ਨੈਣਾ ਮਤ ਛੂਇਓ ਪਿਰ ਦੇਖਣ ਕੀ ਆਸ। ਇੱਥੇ ਆਸ਼ਾਵਾਦੀ ਹੁੰਦੇ ਆ ਸ਼ੇਖ ਸਿੰਘ, ਕਿਉਂਕਿ ਉਹ ਕਹਿੰਦੇ ਆ ਮਤਲਬ ਕਿ ਕਾਂ ਨੂੰ ਵੀ ਤੂੰ ਮੇਰਾ ਸਾਰਾ ਕੁਛ ਖਾ ਲਾ, ਠੀਕ ਹੈ, ਪਰ ਜਿਹੜੇ ਮੇਰੇ ਨੈਣ ਹੈ, ਜਿਹੜੀਆਂ ਮੇਰੀਆਂ ਅੱਖਾਂ ਹੈ, ਇਹਨਾਂ ਨੂੰ ਨਾ ਛੂ, ਕਿਉਂ ਕਿਉਂਕਿ ਮੈਨੂੰ ਪਰਮਾਤਮਾ ਨੂੰ ਦੇਖਣ ਦੀ ਕੀ ਹੈਗੀ ਹਜੇ ਆਸ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਜਿੰਤਨ ਬਿਰਹਾ ਨਾ ਪੁਜੇ ਸੋ ਤਨ ਜਾਨ ਸਮਾਨ। ਵੀ ਜਿਹਦੇ ਸਰੀਰ ਦੇ ਵਿੱਚ ਜਾਂ ਜਿਹਦੇ ਮਨ ਦੇ ਵਿੱਚ ਬਿਰਹਾ ਨਹੀਂ ਹੈਗਾ, ਵਿਛੋੜਾ ਨਹੀਂ ਹੈਗਾ, ਉਹ ਦੱਸੋ ਕਿਹਦੇ ਬਰਾਬਰ ਹੈ, ਇੱਕ ਮਰੇ ਹੋਏ ਵਿਅਕਤੀ ਦੇ ਬਰਾਬਰ ਹੈ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ ਆਪਣੇ ਪ੍ਰੀਤਮ ਕੋ ਉਹ ਬਿਰਹੋ ਜਾਲੀ। ਹਾਂਜੀ, ਸੱਤਵਾਂ ਸਲੋਕ ਹੈ ਜੀ, ਫਰੀਦਾ ਜਿਨ ਲੋਇਨ ਜਗ ਮੋਹਿਆ, ਤੇ ਲੋਇਨ ਮੈਂ ਡਿੱਠ, ਕੱਜਲ ਰੇਖਣਾ ਸਹਿਦਿਆ ਤੇ ਪੰਖੀ ਸੂਏ ਰਹਿਠ। ਹਾਂਜੀ, ਅੱਠਵੀਂ ਤੁੱਕ ਹੈ ਜੀ, ਕੰਢੀ ਉੱਤੇ ਰੁਖੜਾ ਕਿਚਰਕ ਬੰਨੇ ਧੀਰ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈ ਨੀਰ। ਇਹ ਜੀਵਨ ਦੀ ਨਾਸ਼ਮਾਨਤਾ ਨੂੰ ਪੇਸ਼ ਕਰਦਾ ਜੀ, ਜੀਵਨ ਦੀ ਨਾਸ਼ਮਾਨ। ਹਾਂਜੀ, ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇ, ਮੈਂ ਸੋ ਵਰਿਆ ਜੀਵਨਾ ਪੀਤਨ ਹੋਸੀ ਕੇ, ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਨੀ, ਇਹੋ ਨਾ ਕਹਿ ਠਾਏ ਮਾਨਕ ਸਭ ਅਮੋਲੇ। ਉੱਠ ਫਰੀਦਾ ਸੁੱਤਿਆ ਸੁਭੋ ਨਿਵਾਜ ਗੁਜ਼ਾਰ, ਜੋ ਸਿਰ ਸਾਈ ਨਾ ਨਿਵੇ ਸੋ ਸਿਰ ਦੀਜੇ ਸੋ ਸਿਰ ਕੱਪ ਉਤਾਰ। ਹਾਂਜੀ, ਜੋ ਸਿਰ ਸਾਈ ਨਿਭੇ ਸੋ ਸਿਰ ਕੀਜੇ ਕਾਏ, ਪੁੰਨੇ ਹੇਠ ਜਲਾਈ ਬਲ ਸੱਦੇ ਠਾਏ। ਪੁੰਨਾ ਹੁੰਦਾ ਹੈ ਜੀ ਤੌੜੀ, ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀ ਰਾਵੇ ਕੋਏ, ਕਰ ਸਾਈ ਸਿਉ ਫਿਰ ਹੜੀ ਰੰਗ ਨਵੇਲਾ ਹੋਈ। ਚੌਦਵਾਂ ਹੈ ਜੀ, ਜਿੱਤ ਤਿਉਹਾਰ ਦਿਹਾੜੇ ਧੰਨ ਵਰੀ ਸਾਏ ਲਏ ਲਿਖਾਈ। ਪੰਦਰਵਾਂ ਹੈਗਾ ਜੀ, ਸਭਨਾ ਮਨ ਮਾਨਕ ਠਾਹੁਣ ਮੂਲ ਮਜਾਗਣਾ। ਸੋਲਵੇਂ ਤੁੱਕ ਹੈ ਜੀ, ਜਾਣਾ ਮਰ ਜਾਈਏ ਘੁੰਮਣਾ ਆਈਏ, ਝੂਠੀ ਦੁਨੀਆਂ ਲੰਘ ਨਾ ਆਵੇ ਝੂਠੀ ਦੁਨੀਆਂ ਲੰਘ ਨਾ ਆਪ ਵੰਝਾਈਏ। ਹਾਂਜੀ, ਸਤਾਰਵੀਂ ਹੈ ਜੀ, ਕਿਝ ਨਾ ਬੂਝੇ ਕਿਝ ਨਾ ਸੂਝੇ ਦੁਨੀਆਂ ਗੁਣੀ ਭਾਏ, ਸਾਈ ਮੇਰੇ ਚੰਗਾ ਕੀਤਾ ਨਾਹੀਂ ਤਾਂ ਹਮ ਵੀ ਦਜਾਂ ਆਏ। ਜਿਸ ਪਿੰਜਰ ਮੇਰਾ ਸੌ ਵਸੇ ਮਾਸ ਨਾ ਕਿੱਦੂ ਖਾਏ। ਸੌ ਕਿਹਨੂੰ ਕਿਹਾ ਜੀ ਇਹਨਾਂ ਨੇ? ਆਪਦਾ ਪਰਮਾਤਮਾ। ਜਿੱਤ ਦਿਹਾੜੇ ਧੰਨ ਵਰੀ ਸਾਹੇ ਲੇਖ ਲਿਖਾਏ, ਹਲਕ ਜੋ ਕੰਨੀ ਸੁਣੀਂਦਾ ਮੂੰਹ ਦਿਖਾਲੇ ਆਏ। ਉੱਨੀਵੀਂ ਤੁੱਕ ਜੀ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪਛੋ ਦੁਹਾਗਣੀ ਤੁਮ ਕਿਉਂ ਰੈਨ ਵਿਹਾਏ। ਹਾਂਜੀ, ਫਰੀਦ ਦਰਿਆਵੇ ਕੋ ਕੰਢੇ ਦਰਿਆਵੇ ਕੰਢੇ ਬਗਲਾ, ਬੈਠਾ ਕੇਲ ਕਰੇ ਕੇਲ ਕਰੇਂਦੇ ਹੰਝਨੋ ਚਿੰਤੇ ਬਾਜ ਪਏ। ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇ, ਜੇ ਸੋ ਵਰਿਆ ਜੀਵਣਾ ਪੀਤਨ ਹੋਸੀ। ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ, ਗੁਣੀ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼। ਇਹ ਆਪੇ ਦੀ ਤੁਕਾਂ ਹੈ। ਫਰੀਦਾ ਇੱਟ ਸਰਾਣੇ ਭੋਏ ਸੌਣ, ਕੀੜਾ ਲੜਿਓ ਮਾਸ, ਅਜੇ ਸੋ ਰੱਬ ਨਾ ਬੌੜਿਓ ਦੇਖ ਬੰਦੇ ਕੇ ਭਾਗ। ਹਾਂਜੀ, ਸ਼ੇਖ ਹਿਆਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕਹਿਤੇ ਬੈਸ ਗਿਆ। ਹਾਂਜੀ, ਇਹ ਸੀ ਜੀ ਸਾਡਾ ਸ਼ੇਖ ਫਰੀਦ ਸੂਫੀ ਕਾਵ, ਤੇ ਉਮੀਦ ਹੈ ਜੀ ਤੁਹਾਨੂੰ ਸਾਡੀ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਹੋਰ ਵੀਡੀਓ ਨੂੰ ਪ੍ਰਾਪਤ ਕਰਨ ਲਈ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰੋ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਫਿਰ ਹੈ ਤੁਹਾਡੇ ਲਈ। ਹਾਂਜੀ, ਜਿਹੜੇ ਬੱਚੇ ਸਾਡਾ ਫ੍ਰੀ ਵਟਸਐਪ ਗਰੁੱਪ ਜੁਆਇਨ ਕਰਨਾ ਚਾਹੁੰਦੇ ਆ, ਉਹ ਆਪਣਾ ਨੇਮ ਅਤੇ ਕੋਰਸ ਨੇਮ ਦੇ ਵਿੱਚ ਮੰਗ ਕੇ, ਜਿਵੇਂ ਤੁਸੀਂ ਜੇ ਆਰ ਪੀ ਐਸ ਸੀ ਸੈਕਿੰਡ ਗ੍ਰੇਡ, ਠੀਕ ਹੈ, ਮਾਸਟਰ ਕੈਡਰ ਪੰਜਾਬੀ,
ਜਾਂ UGC ਨੈਟ ਜੋ ਵੀ ਕਰਨਾ ਚਾਹੁੰਦੇ ਹੋ ਉਹ ਸਾਨੂੰ ਲਿਖ ਕੇ ਅਤੇ ਮੇਲ ਔਰ ਫੀਮੇਲ ਲਿਖ ਕੇ ਸਾਨੂੰ ਇਸ ਨੰਬਰ ਤੇ WhatsApp ਮੈਸੇਜ ਕਰੋ ਤੇ ਤੁਹਾਨੂੰ ਸਾਡੇ ਫ੍ਰੀ WhatsApp ਗਰੁੱਪ ਵਿੱਚ ਐਡ ਕਰ ਲਿਆ ਜਾਏਗਾ ਤੇ ਇਸੇ WhatsApp ਗਰੁੱਪ ਵਿੱਚ ਤੁਹਾਨੂੰ ਸਾਰੀਆਂ ਵੀਡੀਓਜ਼ ਦੇ ਲਿੰਕ ਅਤੇ ਫ੍ਰੀ PDF ਸ਼ੇਅਰ ਕੀਤੀਆਂ ਜਾਣਗੀਆਂ। ਹਾਂਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਜਿਹੜੇ ਲਿੰਕਸ ਨੇ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਸਕਣ। ਧੰਨਵਾਦ।